गुरु रूप गुरु प्यारी खालसा साध संग जीओ ये सन सत्कार योग ज्ञानी अमोलक सिंह जी जिन्होंने बड़े विस्थार पूर्वक आप संगतों के नाल गुरमत विचारा राही सांझ पाई। उन्होंने इस विषय उपर विचार की कि जिन्होंने दरबार साहिब उपर हमला किया उन्होंने की हाल होया। साध संग जीओ ज्ञानी जी दिया विचारा तो यह गल स्पष्ट होंदी है कि दरबार साहिब के उपर हमला उन्होंने किया जिहड़े सिखी नू जड़ों खत्म करना चाहते सन, जिहड़े केसा नू कृपान नू देख के जिन्हों की अख विच केस कृपान रड़कदी सी उन्होंने दरबार साहिब उपर हमला किया। पर साध संग जी 1984 विच ओह पंथ विरोधी ताकतां नहीं कामयाब हो सकियां, होर जागृति पंथ विच आई घल्लूकारे तो बाद। पर अफसोस की गल है कि अज कल ओ लोग कामयाब हो रहे हैं। क्यों? साध संग जीओ अपने बच्चे सिखी तो दूर हो रहे हैं। अपना फर्ज बनता है माँ प्यो होने नाते कि बच्चों को प्रेरणा देिए। साध संग जीओ कल अमृत संचार होना है ठीक 4 बजे गुरु घर विखे। जिन्होंने नहीं अमृत हले पान किया गुरु घर विखे आन ते गुरु वाले बन। लेकिन सिर्फ अमृत छकन दे नाल गल नहीं बननी, साध संग जीओ गुरु नाल जुड़ना पवेगा, बाणी का अभ्यास करना पवेगा। गुरु साहब ने जो हुक्म किए हैं शास्त्र विद्या सीखनी, जो भी गुरु महाराज ने कहा है वह सारा अपन करना पवेगा। तो विशेष तौर पर जो गुरबाणी है बड़ी ही जरूरी है, बच्चों पंजाबी भी सिखानी चाहिए है। बच्चे अजकल पंजाबी बोलनी नहीं जानते, पंजाबी भी सिखानी चाहिए है। जो गुरबाणी का शुद्ध उच्चारण है वह भी बड़ा जरूरी है। टकसाल का यही काम सीगा, कथा सिखानी संथ्या करवानी। तो साध संग जी गुरु घर विखे बड़ी खुशी की गल है कि अपने पास इतने सत्कारयोग उस्ताद ज्ञानी कुलदीप सिंह जी जो संगत विच भी हम बैठे हैं गुरु घर विखे संथिया की सेवा निभा रहे हैं। तो बड़े उच्चे सुचे जीवन वाले हैं, नितनेमी हैं। तो साध संगत जी बड़े विद्वान भी हैं, उन्हां दी संगत का बड़ा लाभ है। जिथे गुरबाणी सीख सकते हाँ उत्थे उन्हां दी संगत दे नाल बड़ी शुभ प्रेरणा मिलती है। सो बच्चों नूं हुण छुट्टियां होनियां है, सो बेनती करता हाँ कि गुरु घर विखे जरूर लियाउणा, संथियां दी क्लासां विच बच्चों नूं दाखल करवाउणा। हुण साध संगत जी हाँ अपने पास अति सत्कारयोग बाबा मुख्तियार सिंह जी पहुँचे हुए हैं, जिन्हां नूं संत जरनैल सिंह जी प्यार दे नाल मुखी जी कह के सद्दे सन। ते मुखी जी दा टकसाल विच बड़ा सत्कार है, छोटी उम्र तो ही जथे विच आए सन। संत ज्ञानी करतार सिंह जी दे नाल जथे विच रहे। जदों संत जी अकाल चलाना कर गए सन उदों भी महापुरखा दे नाल सन। संत जरनैल सिंह जी खालसा उन्हां दे नाल भी रहे, दरबार साहिब कीर्तन भी करते रहे। तो साध संग जी जदों दरबार साहिब उपर जदों अकाल तख्त ते अटैक होया उदों अकाल तख्त विच कीर्तन कर रहे सन। जो जो होया सारा जिमें अटैक सारा होया सारा उन्होंने अखी देखिया, चशमदीद गवाह हैं। तो हम मैं बेनती करा मुखी जी नूं कि स्टेज पर आन ते संगतां दे नाल बड़ी डूंगियाई दे नाल सारा वेरवा देन कि जिमें उन्होंने आप सारा अखी देखिया, जिमें आप सारा सारा शरीर ते हंडाया की हालात सन उस वक्त पंजाब विच, ते किमें किमें अटैक होया, किमें टैंक अंदर दाखल होए। बेनती करा मुखी जी नूं ज्ञानी मुख्तियार सिंह जी के ठीक 40 मिंट वास्ते संगतां दे नाल सांझ पाउण। संगतां नूं बेनती है कि किसी ने भी जान की खेचल नहीं करनी। साध संग जी अपने जो घर बार हैं किते जा नहीं रहे हैं, जिहड़े सिंह उत्थे जूझ रहे सन पंथ वास्ते कौम वास्ते अकाल तख्त की मान मर्यादा नूं कायम रखने वास्ते
सत्संग जीओ की उन्हों का नहीं जी करता सीगा कि असं घर जाइए परिवार को जाइए, पर सत्संग जीओ उन्होंने गुरु रामदास जी महाराज के दर पर पिठ नहीं की। उन्होंने जो सूरमियों का धर्म है, सूरा सो पहचानी है जो लड़े दीन के हेत पुरजा पुरजा कट मरे कभू ना छाड़े के, सूरमे का धर्म आखिरी दम तक उन्होंने निभाया तो उठे डटे रहे गुरु वास्ते पंथ वास्ते। सो सत्संग जी उन्होंने महान शहीदों के सत्कार वास्ते संगत को बेनती है कि कथा दरबार के अखीर तक इस तरह ही एकाग्रता बख्शते रहना। आओ श्रवण करिए बाबा मुख्तियार सिंह मुखी जी। वाहेगुरु जी का खालसा वाहेगुरु जी की फतेह। दयाल पुरख मेरे प्रभदाते जिसह जनाब तिनह तुम जाते सदा सदा जाई बलिहारी इत उत देखो ओट तुम्हारी मोहे निर्गुण गुण किशु न जाता नानक साधु देख मन राता गगन दमामा बाजियो परियो निशाने काओ खेत जो मांडियो सूरमा अब जूझन कूदाओ सूरा सो पहचानिए जो लड़ै दीन के हेत पुरजा पुरजा कट मरै कभू ना छाड़ै खेत। परम सत्कार जो दसां ही पातशाह दी आत्मक जोत चावर शातर तहदे मालक तन तन साहब श्री गुरु ग्रंथ साहब जी की पवित्र पावन गोद विच शरदा भावना प्रेम दे नाल आप सर्वत्र माई भाई सतगुरु सच्चे पातशाह जी की पावन गोद विच बड़े प्यार सत्कार शरदा भावना दे नाल हाजरी भर रहे हों। दास की हाजरी प्रवान करते हुए गज वज के सारे बुलाओ फतेह वाहिगुरू जी का खालसा वाहिगुरू जी की फतेह। सतगुरु सच्चे पातशाह जी की पवित्र पावन गोद विच आप जी ने बड़े प्यार सत्कार श्रद्धा भावना दे नाल गुरु घर के महान कथावाचक दमदमी टकसाल के विद्यार्थी सत्कार योग्यानी अमोलक सिंह जी उन्हां दी रसना तो सतगुरु सच्चे पातशाह जी का जिथे जास सरबण किया है उत्थे सिख इतिहास गुरु पातशाह जी के पावन सत्कार नूं मुख रखदिया होया जिन्हां जिन्हां गुरमुखां प्यारियां ने कुरबानियां कीतियां शहादतां दे जाम पीते अनोखे शहीद दौनवी टकसाल के मुखी सत्कार योग बाबा दीप सिंह जी उन्हां दी महान शहीदी आप जी ने सरबण की है अते बखरे बखरे घलूकारियां दे विच जो सिंह जूझे ने उन्हां दी विचार सरबण की है। सो दास नूं आप सारियां संगतां दा हुक्म गुरमुखां प्यारियां दी रसना तो प्राप्त होया सत्कार योग भाई साहब भाई टहर सिंह जी जिन्हां ने सारे आप संगतां दे नाल मिल के विशेष तौर पर तकरीबन 32 साल हो चुके ने जो 1984 के घलूकारे के उन्हां महान शहीदां नूं शरदा के फुल अर्पण करन वास्ते उद्यम किया है। सो आप सारे हुक्म संगतां दे हुक्म की तमील करदा होया महाराज के चरणों में पिछले शनिवार 11 पाव जो पिछला शनिवार लंघिया है उस दिन भी दास ने जो संगतां वल्लों प्रबंधकां वल्लों दास नूं हुक्म होया सी आप संगतां दे नाल विचार सांझे कीते सन। इस तरह दशमेश दरबार गुरु घर विखे भी गुरु कियां प्यारियां संगतां दे नाल विचार सांझे कीते गए। सो अज दा जो ये पावन सतगुरु जी की हजूरी विच उन्हां महान शहीदां दी याद विच शहीदी जोड़ मेला आपां सारे मना रहे हाँ अते जो विशेष तौर पर 1984 का घल्लूकारा उहदे संबंध विच जो दास दी तुसी ड्यूटी लाई है कि सिर्फ ते सिर्फ सानू वो जड़ा सारा वरतांत है वो दे बारे संगतां दे नाल विचार सांझे करो।
ਸੋ ਮੈਂ ਆਪ ਸਾਰੀਆਂ ਸੰਗਤਾਂ ਨੂੰ ਪਿਛਲੇ ਸਮੇਂ ਵੀ ਬੇਨਤੀ ਕੀਤੀ ਸੀ ਕਿਉਂਕਿ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦੇ ਬਾਚਨ ਨੇ ਜੀ ਜੀਵੈ ਪਥ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ ਅਤੇ ਜਦੋਂ ਕੋਈ ਨਰਾਦਰੀ ਬੇਵਜ੍ਹਾ ਤੋਂ ਕਿਸੇ ਦੇ ਵੀ ਕੋਈ ਕਰਦਾ ਹੈ ਤਾਂ ਗੁਰੂ ਪਾਤਸ਼ਾਹ ਦੇ ਵੀ ਇਹ ਬਚਨ ਨੇ ਭਾਈ ਜੇ ਜਿਉਂਦਿਆਂ ਹੋਇਆਂ ਹੀ ਆਪਣੀ ਆਬਰੂ ਆਪਣੀ ਪਦ ਇੱਜ਼ਤ ਕੋਈ ਲਾਉਣ ਦਾ ਯਤਨ ਕਰਦਾ ਹੈ ਤਾਂ ਉਹਨੂੰ ਇਹੋ ਜਿਹਾ ਜਿਹਾ ਵੇਖੈ ਅਤੇ ਇਹ ਵੇਖ ਵਾਲਾ ਜੀਵਨ ਵੀ ਅਪਣਾਉਣਾ ਚਾਹੀਦਾ ਹੈ। 1 ਜੂਨ ਨੂੰ ਜੋ 1984 ਨੂੰ 12:30 ਵਜੇ ਸਮੇਂ ਦੀ ਸਰਕਾਰ ਨੇ ਅਟੈਕ ਕੀਤਾ ਅਤੇ ਫਿਰ 4 ਦਿਨ ਦਾ ਜਿਹੜਾ 4 ਤਰੀਕ ਦਾ ਸੀ ਉਹ ਸਮਾਂ ਆਇਆ ਆਪ ਸੰਗਤਾਂ ਨੇ ਤਕਰੀਬਨ ਵੱਖੋ ਵੱਖਰੇ ਵਿਚਾਰਵਾਨ ਗੁਰਮੁਖਾਂ ਪਿਆਰਿਆਂ ਦੀ ਰਸਨਾ ਤੋਂ ਇਸ ਘੱਲੂਘਾਰੇ ਨੂੰ ਸਰਵਣ ਕੀਤਾ ਹੈ ਅਤੇ ਕਰ ਰਹੇ ਹੋ। ਮੈਂ ਪਿਛੋਕੜ ਵਿੱਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਸਮਾਂ ਲੱਗ ਜਾਵੇਗਾ, ਸਮਾਂ ਸੀਮਿਤ ਹੈ। ਮੈਨੂੰ ਹੁਕਮ ਹੋਇਆ ਹੈ ਕਿ ਜੋ 4 ਜੂਨ ਤੋਂ ਹੀ ਤੁਸੀਂ ਜੋ ਇਹ ਘੱਲੂਘਾਰਾ ਹੋਇਆ ਉਹਦੇ ਸੰਬੰਧ ਵਿੱਚ ਕਿਸ ਤਰ੍ਹਾਂ ਕਿਵੇਂ ਉਹ ਦੱਸਣ ਦੀ ਜੋ ਖੇਚਲਾ ਕਰਨੀ ਹੈ ਸੋ ਉਸ ਹੁਕਮ ਦੀ ਮੈਂ ਤਮੀਲ ਕਰਦਾ ਹੈ, ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਭਾਈ ਆਓ ਪਿਆਰ ਸਤਿਕਾਰ ਦੇ ਨਾਲ ਪਹਿਲਾਂ ਆਪਾਂ ਸਾਰੇ ਉਸ ਮਹਾਂਪੁਰਸ਼ ਜਿਨ੍ਹਾਂ ਨੇ ਲਾਸਾਨੀ ਕੁਰਬਾਨੀ ਕੀਤੀ ਹੈ ਅਤੇ ਸੂਰ ਬੀਰ ਬਚਨ ਕੇ ਬਲੀ ਕੌਲਾਂ ਬਪਰੀ ਸ਼ਾਂਤੀ ਸਲੀ, ਜਿਨ੍ਹਾਂ ਨੇ ਭਾਵ ਬਚਨਾਂ ਨੂੰ ਕਿਹਾ ਅਤੇ ਕਮਾਇਆ ਹੈ। ਕਹਿਣੀ ਅਤੇ ਕਰਨੀ ਵਿੱਚ ਬੜਾ ਵੱਡਾ ਅੰਤਰ ਹੈ, ਪਰ ਲੇਕਿਨ ਕਥਨੀ ਦੇ ਨਾਲੋਂ ਕਰਨੀ ਜਿਹੜੀ ਹੈ ਉਹ ਗੁਰੂ ਘਰ ਦੇ ਵਿੱਚ ਉੱਤਮ ਮੰਨੀ ਹੈ। ਸੋ ਉਹਨਾਂ ਮਹਾਂਪੁਰਸ਼ਾਂ ਨੇ ਜਿੱਥੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੋ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੀ, ਉਹਨਾਂ ਨੇ ਵੀ ਆਪਣੇ ਜੀਵਨ ਕਾਲ ਵਿੱਚ ਇਹਨਾਂ ਪੰਕਤੀਆਂ ਨੂੰ ਸੰਗਤਾਂ ਨਾਲ ਦੁਹਰਾਇਆ ਅਤੇ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਵੀ ਇਹਨਾਂ ਪੰਕਤੀਆਂ ਨੂੰ ਪੜ੍ਹਿਆ ਕਰਦੇ ਸੀ। ਆਓ ਸਾਰੀਆਂ ਸੰਗਤਾਂ, ਪਹਿਲਾਂ ਇਹ ਸਮਾਂ ਮੰਗ ਕਰਦਾ ਸੀ, ਅੱਜ ਵੀ ਇਹ ਸਮਾਂ ਮੰਗ ਕਰਦਾ, ਜੋ ਉਸ ਵੇਲੇ ਵੀ ਇਹ ਵਿਚਾਰ ਸਨ ਮਹਾਂਪੁਰਸ਼ਾਂ ਦੇ, ਅੱਜ ਵੀ ਉਹੀ ਵਿਚਾਰ ਚੱਲ ਰਹੇ ਨੇ। ਗੁਰੂ ਕਿਰਪਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਇਹ ਬਚਨ ਸਾਡੇ ਹਿਰਦੇ ਵਿੱਚ ਵੱਸ ਜਾਣ, ਸਾਰੀ ਸੰਗਤ ਕਿਰਪਾ ਕਰਕੇ ਇਹਨਾਂ ਪੰਕਤੀਆਂ ਨੂੰ ਆਪਾਂ ਧਾਰਨਾ ਦੇ ਰੂਪ ਵਿੱਚ ਦੁਹਰਾ ਲਈਏ। ਮਹਾਂਪੁਰਖ ਆਮ ਸੰਗਤਾਂ ਨੂੰ ਸਾਰਿਆਂ ਨੂੰ ਪੜਾਇਆ ਕਰਦੇ ਸੀ। ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ, ਦਿੱਤਿਆ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨਹੀਂ ਰਹਿਣਾ। ਸਮੇਂ ਦੇ ਹਾਲਾਤ ਜਿਵੇਂ ਜਿਵੇਂ ਵੀ ਗੁਰਮੁਖ ਪਿਆਰਿਓ ਬਣੇ ਉਹ ਆਪ ਸਾਰੀਆਂ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਤਕਰੀਬਨ ਭਲੀ ਭਾਂਤ ਪਤਾ ਹੈ। 22-23 ਮਈ ਨੂੰ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਨੇ ਸਮੁੱਚੀ ਸੰਗਤ, ਜਥੇ ਸੰਗਤ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ, ਉਹਨਾਂ ਦੇ ਨਾਲ ਸੰਬੰਧਿਤ ਸਤਿਕਾਰ ਜੋ ਭਾਈ ਹਰਮਿੰਦਰ ਸਿੰਘ ਜੀ ਸੰਧੂ ਆਦਿ ਸਾਰੇ ਸਿੰਘਾਂ ਨੂੰ ਇਕੱਠਿਆਂ ਕੀਤਾ ਅਤੇ ਫਿਰ ਇਹ ਵਿਚਾਰ ਰੱਖੇ ਕਿ ਜਿਹੜੇ ਹਾਲਾਤ ਨੇ ਇਸ ਵੇਲੇ ਬੜੇ ਨਾਜ਼ੁਕ ਨੇ, ਜਿਹੜੇ ਸਿੰਘ ਨੇ ਵੀ ਇਸ ਵੇਲੇ ਖੁਸ਼ੀ ਨਾਲ ਛੁੱਟੀ ਲੈਣੀ ਹੈ, ਘਰ ਜਾਣਾ ਚਾਹੁੰਦਾ, ਉਹ ਬੜੇ ਪਿਆਰ ਸਤਿਕਾਰ ਨਾਲ ਜਾ ਸਕਦਾ ਅਤੇ ਜਿਨ੍ਹਾਂ ਨੇ ਇੱਥੇ ਰਹਿਣਾ ਉਹਨਾਂ ਵਾਸਤੇ ਜੋ ਅੱਜ ਮੇਰੇ ਕੋਲ ਜੋ ਸਮੇਂ ਦੇ ਹਾਲਾਤ ਦਿਖ ਰਹੇ ਨੇ, 3 ਚੀਜ਼ਾਂ ਨੇ। 1 ਦੇ ਉੱਤੇ ਸ਼ਹਾਦਤਾਂ ਦੇ ਜਾਮ, 2 ਦੇ ਉੱਤੇ ਸਮੇਂ ਦੀਆਂ ਸਰਕਾਰਾਂ ਵੱਲੋਂ ਫਾਂਸੀ ਦੇ ਰੱਸੇ, ਅਤੇ 3 'ਤੇ ਜੇਲ੍ਹ ਦੀਆਂ ਕਾਲ ਕੋਠਣੀਆਂ।
जे तुहानू ये प्रमाण है तो तुसी रह सकते हो, नहीं बड़ी खुशी दे नाल तुसी जा सकते हो। जिमें सत्कार जो ज्ञानी अमोलक सिंह जी ने बाबा दीप सिंह जी की उस इतिहास में दोहराया कि लकीर खिंच के कहा सी जिन्हां सिंघां नू शहादत प्रवान आ तो इधर आ जाओ, जिन्हें जाना जा सकते हैं। सेम उही इतिहास अपने आप नू दोहराउंदा है, लेकिन सारे सिंघां ने बड़े प्यार सत्कार श्रद्धा भावना नाल कहा महापुरखो आप जी दी जो भी हुक्म दी साडे लई हुक्म होवेगा असीं उस नू प्रमाण करांगे, असीं तुहाडे नाल हाँ अते इस समय विच तुहाडे नाल ही असी अपने जीवन नू बसर करांगे। ठीक है, समय के मुताबिक सारी गलबात होई। एक तारीख 1 जून का समा आया, समय की सरकार ने मोची वाले बाजार तो श्री गुरु रामदास लंगर के उत्ते जिहड़े मोर्चे बने से उन्होंने उत्ते फायरिंग शुरू की। तकरीबन 12:30 बजे फायरिंग शुरू हुई ते 8 बजे तक फायरिंग चलती रही, जिदे विच तकरीबन संगत दे माई भाई कुछ शहीद होए, दमनमी टकसाल दे विद्यार्थी भाई राम सिंह जी यूपी वाले शहीद होए अते बब्बर जथेबंदी दे अखंड कीर्तन जथी दे सिंह सत्कार जो भाई साहब भाई महंग सिंह जी शहीद होए। 2 तारीख नूं गोली बंद रही अते उन्हां सिंघां दा संस्कार किया गया। इहदे बारे थोड़ा जिहा बाद भी होया भी दरबार साहब दे विच संस्कार नहीं हो सकता क्योंकि कुछ बंदे ऐसे होया करते ने, पर लेकिन फिर कुछ चंगे सिंघां ने जथेबंदियां ने ये उदाहरणा दे के प्रमाण दे के जिथे सत्कार योग बाबा गुरबख्श सिंह जी दमनवी टकसाल के दूसरे जथेदार जिन्हां दी विचार आप जी ने सांझी कीती है, इन्हां दे नाल कुछ जिहड़े सिंह शहीद होए सी आप संगतां नूं जिहड़े सियाणे गुरमुख प्यारे यात्रा करन जांदे आपां महाराज चे पातशाह सचखंड श्री हरिमंदर साहिब मंजी साहब के हाल बिल्कुल नज़दीक थड़ा बनया होया है, उत्थे उन्हां सारे सिंघां दा संस्कार किया गया सी। इत्थे ही सत्कारयोग भाई साहब भाई महंगा सिंह जी का संस्कार 2 तरीक नूं किया गया अते अकाली दल वालों सिविल नाफरमानी भी जारी की गई। उस तो बाद 3 तरीक नूं धन श्री गुरु अर्जन देव महाराज पातशाह जी का शहीदी जोड़ मेला सी। 3 धिरां सीगियां जिथे संगत आउण दीआं। नंबर 1 तां जो धर्म युद्ध मोर्चा चल रहा सी उहदे विच गिरफ्तारियां देण वास्ते संगत आ रही सी, जथे आ रहे सी। उस दिन संगरूर जिले का भलवान पिंड पैंदा धूरी दे कोले सत्कार जो भाई नछत्तर सिंह जी जथेदार जिहड़े मैंबर श्रोमणी कमेटी भी सी अते श्रोमणी अकाली दल दे प्रधान भी सी जिले दे, उन्हां वल्लों गिरफ्तारी देण वास्ते जथा तकरीबन 3000 की गिणती तो वध संगत बच्चे सिंह ते बीबियां उन्हां दे नाल सी। ते इसे तरह एक तां गिरफ्तारी देण वास्ते संगत आ रही सी, दूजे नंबर दे उत्ते जो 1 तरीक नूं गोली चली सरकार दे CRP ते BSF ने गोली चलाई उहनूं देखण वास्ते संगतां मन विच रोस सीगा, रोस प्रगट करन वास्ते ते नाले महाराज दर्शन मेले करन वास्ते आ रहियां सी। नंबर 3 तारीख नूं धन श्री गुरु अर्जन देव महाराज पातशाह जी का शहीदी जोड़ मेला जिथे जिथे भी गुरु नानक लेवा गुरसिख माई भाई गुरमुख प्यारो देशों विदेशों में विचरता है इस जोड़ मेले में श्रद्धा भावना मनाने का यतन करता है, तो वह जोड़ मेले में मुख रख के संगत आ रही सी। 1 तरीक तो बाद 2 ते 3 गोली बिल्कुल नहीं चली, संगतों को आन दिता गया। 3 तरीक की शाम को करफ्यू ला दिता गया, जिहड़ी संगत अंदर आई उन्होंने जान नहीं दिता गया, जिहड़े आ रहे सी उन्होंने आन दिता गया, बाकी जिहड़े जिन्ने नाके सी सारे बंद कर दिते गए अते संगतां अंदर श्री हरिमंदर साहब दरबार साहब गुरु रामदास सरां गुरु नानक निवास ते लंगर हाल में सारिया संगतां जो वो समा बतीत कर रही सन। ठीक सवेरे अमृत वेले 4 तरीक नूं 4:00 तकरीबन 35-40 मिंट ते बमबारी शुरू होई। इत्थों थोड़ी जी पहला बेनती कर देवां महापुरखां वल्लों सानू जथे दे सिंघां नूं जिहड़े विशेष तौर पर कुछ प्रक्रमा तो बाहर रहिंदे सी उहनां लई हुक्म सी कि जिहड़े परिवार वाले सिंघ ने सारे भाई 3 तरीक ते 4 दी जिहड़ी रात है ये सारे प्रक्रमा विच आ जाण। असी कुछ सिंघ सीगे जिन्हां विच भाई
मुकम सिंह जी, भाई दयाल सिंह जी, भाई इस तरह गुरशरण सिंह जी अते गुरमुख प्यारे भाई महा सिंह जी जिहड़े तकरीबन गुरु साहब की कृपा बख्शिश है अज भी चढ़दी कला विच अपने जीवन नूं बसर कर रहे ने अते गुरु की संगत भी शायद इत्थे दर्शन मेले संगतां दे करदे होण ते जर्मन दे विच सेवा नूं आ रहे ने ते जिहड़े संत बाबा गुरबचन सिंह जी खालसा महापुरशां दे समें विच आ गए सी टकसाल विच उन्हां दे जीवन हुंदे आ उह सत्कार जो गुरमुख प्यारे भाई महा सिंह जी हरभजन सिंह जी दा नाम ते उह आ चुके सी ते उह भी उत्थे सी सारी संगत सो ये सारे असी सत्कार जो भाई दलवीर सिंह जी व्यासी उन्हां दे नाल भाई कुलवंत सिंह जी जिन्हां नूं प्यार दे नाल पंड कहिंदे सीगे थोड़ा जिहा हास रस दा सुभाव सी इसे तरह भाई सुरजीत सिंह जी रागी जिन्हां दा उन्हां दा भी हास रस सुभाव सी पंड कहिंदे सी उन्हां नूं भी रागी सिंह सीगे इसे तरह भाई स्वर्ण सिंह जी महापुरशां दे भतीजे अते संत बाबा जरनैल सिंह जी दे अते भाई साहब सिंह ते भाई दयाल सिंह दो भरा सीगे गुरमुख प्यारे साहब सिंह शहीद हो गया ते दयाल सोनी अजे भी संगतां दे विच कीर्तन दी सेवा निभा रहे ने तुहाडे इत्थीआं संगतां दे भी दर्शन करदे रहे ने ये सारे सिंह असी कुछ इन्हां दी सारियां साडियां सिंघणियां ते बच्चे इत्थे नाल सीगे ते दास ने बेनती की भाई दे अपना जो अभ्यासी जी उन्हां नूं दरवीस उन्हां नूं कि हुण असी सवेरे अमृत वेले साई रात पहरा दित्ता ते चलो सवेरे अमृत वेले चार बजे सी मैं ते गुरशरण सिंह दोनों भाई गुरशरण सिंह जी दोनों जाने श्री अकाल तख्त साहब ते कीर्तन करन वास्ते जो साडी ड्यूटी महापुरखां ने आप थोड़ी जी उरे बारे बेनती कर देवां क्योंकि भाई गुरशरण सिंह जी महान सतगुरु जी की कृपा दे नाल बहुत सुंदर कीर्तन करिया करदे ने सो अज भी महाराज की कृपा बख्शिश है उन्हां ते सो उन्हां दे नाल ही भाई ठाकुर सिंह जी ते दास तिन्हां दा जथा श्रोमणी कमेटी के जिहड़े जिम्मेवार कुछ व्यक्ति सी अते इसे तरह संगतां वल्लों मंग करन ते सचखंड श्री हरिमंदर साहब साडी ड्यूटी लाई गई ते कुछ समां उत्थे ड्यूटी महाराज दे चरणां विच सेवा कीती फिर आप ही महापुरखां ने श्री अकाल तख्त साहब ते साडी जिहड़ी सीगी सेवा ला दित्ती गई असीं रूटीन दे मुताबक चार बजे श्री अकाल तख्त ते हाज़र होया करदे क्योंकि पालकी साहब अकाल तख्त साहब तों श्री हरिमंदर साहब महाराज दा सरूप जांदा है अते श्री हरिमंदर साहब दे सरूप अंदर प्रकाश होण तों बाद श्री मुख वाक होण तों बाद साढ़े चार बजे श्री अकाल तख्त साहब की मान मर्यादा के अनुसार श्री आसा जी की वार द्वारा की संकीर्तन शुरू करते हैं उस वेले कीर्तन जिमें आ स्टेज लगी है इस तरह स्टेज परिक्रमा में होया करती सी गर्मियों के समय अज तो हुण तो समा अंदर कीर्तन शुरू मतलब कि रागी सिंह करते हैं पर उस समय जिहड़ी स्टेज सी कीर्तन की गर्मियों के दरम्यान श्री अकाल तख्त के सन्मुख बह के स्टेज के उत्ते रागी सिंह कीर्तन कराया करते सी रूटीन मुताबक असी जाके तिना सिंह ने जिहड़ा गुरु महाराज की हजूरी दे विच शब्द कीर्तन अंदरले हुक्मनामे तो बाद आरंभ किया तकरीबन डंडौत करके वंदना करके श्री आसा जी की वार का पहला छका पढ़िया सी हर अमृत भिन्ने लोयना मन प्रेम रतना राम राजे ठीक तकरीबन 4:35 होए सी तां उस वेले स्टेज दे नाल ही सत्कारयोग जनरल शबेक सिंह जी आप भावें नाल पालकी की सेवा भी जाया करते फिर आ के श्री अकाल तख्त साहब से कीर्तन सरवण कराया करते रूटीन मुताबक वह भी कीर्तन नाल सरवण कर रहे हो भी संगत बैठी है सिंह बैठे ने जथेबंदी के भी सिंह बैठे ने कीर्तन असी सारे प्यार नाल शुरू किया होया ते तोप का गोला जिहड़ा है जो श्री अकाल तख्त साहब नूं अते थड़ा साहब ते अकाल तख्त के विचाले एक बहुत वड्डी उच्ची बिल्डिंग सी उहदे उत्ते मोर्चा सी गुरमुख प्यारे सत्कार जो भाई जोगिंदर सिंह जी बाई जी जिन्हां नूं कहिंदे ने भाई जसवीर सिंह जी उस नगर तों ने रोडियां तों महापुरखां दे पिंड तों जो भाई जोगिंदर सिंह जी अते भाई परसा सिंह जी ये रोडियां पिंड तों सी भाई काबल सिंह जिहड़े गुरमुख प्यारे जिन्हां ने गुरबचन नरधारीए नूं गड्डी चढ़ाया सी जहेदार भाई रणजीत सिंह उन्हां दे नाल उह भी उन्हां दे नाल ही सी इस मोर्चे को हिट किया गया तो नाल ही श्री अकाल तख्त साहब ने हिट किया कुछ इमारत दियाँ अकाल तख्त दियाँ कैंकर जिहड़ियां सी जदों वजियां तो जनरल साहब ने सानू सुचेत किया सिंघो सावधान हो जाओ अटैक कर दिता है फौज ने तो उस वेले सानू कहा भी तुसीं सुरक्षित जगह पर चले जावो साइड पर हो जावो आप उन्होंने को जी गन सी उन्होंने को उन्होंने जो उन्हों का
ਕੋਡ ਮਤਲਬ ਕਿ ਕੋਡ ਵਰਲਡ ਸੀ ਉਹਦੇ ਨਾਲ ਉਹਨਾਂ ਨੇ ਇਸ਼ਾਰਾ ਕੀਤਾ ਸਾਰੇ ਸਿੰਘ ਆਪੋ ਆਪਣੇ ਮੋਰਚਿਆਂ ਵਿੱਚ ਡਿਟੇ ਉਹਨਾਂ ਕੋਲ ਜੋ ਉਸ ਵੇਲੇ ਵਾਕੀ ਟਾਕੀ ਵੀ ਸੀਗਾ ਉਹਦੇ ਮੁਤਾਬਕ ਸੁਨੇਹਾ ਭੇਜਿਆ ਵੀ ਸਿੰਘੋ ਸਾਵਧਾਨ ਹੋ ਜਾਵੋ ਸਮੇਂ ਦੀ ਸਰਕਾਰ ਨੇ ਅਤੇ ਫੌਜ ਨੇ ਅਟੈਕ ਕਰ ਦਿੱਤਾ ਦਰਬਾਰ ਸਾਹਿਬ 'ਤੇ ਸਿੰਘ ਆਪੋ ਆਪਣੇ ਮੋਰਚਿਆਂ ਵਿੱਚ ਟਿਕਾਣਿਆਂ 'ਤੇ ਚਲੇ ਗਏ ਇੱਥੇ ਮੈਂ ਥੋੜ੍ਹੀ ਜਿਹੀ ਬੇਨਤੀ ਕਰ ਦੇਵਾਂ ਕਿਉਂਕਿ ਮਹਾਂਪੁਰਖਾਂ ਨੇ ਇਸ ਢੰਗ ਦੇ ਨਾਲ ਸਾਰੇ ਸਿੰਘਾਂ ਨੂੰ ਜਨਰਲ ਸਾਹਿਬ ਨੇ ਭਾਈ ਅਮਰੀਕ ਸਿੰਘ ਜੀ ਹੋਣਾ ਨੇ ਭਾਈ ਗੁਰੂ ਰਛਪਾਲ ਸਿੰਘ ਜੀ ਸਿੰਘ ਹੋਣਾ ਨੇ ਬੜੇ ਸਿੰਘਾਂ ਦੀਆਂ ਜਿਹੜੇ ਸਿੰਘ ਨਾਲ ਸੀਗੇ ਉਹਨਾਂ ਦੀਆਂ ਡਿਊਟੀਆਂ ਚੜ੍ਹਦੀ ਕਲਾ ਵਿੱਚ ਲਾਈਆਂ ਸੀ ਉਹਦੇ ਬਾਰੇ ਥੋੜ੍ਹੀ ਜਿਹੀ ਮੈਂ ਬੇਨਤੀ ਕਰ ਦੇਵਾਂ ਸੋ ਜਿਹੜਾ ਅਕਾਲ ਰੈਸਟ ਹਾਊਸ ਹੈ ਜਿੱਥੇ ਗੁਰੂ ਰਾਮਦਾਸ ਸਰਾਂ ਹੈ ਇਹਦੇ ਨਾਲ ਅਕਾਲ ਰੈਸਟ ਹਾਊਸ ਹੁੰਦਾ ਸੀ ਇੱਥੇ ਸਾਰੀ ਜਿਹੜੀ ਫੈਡਰੇਸ਼ਨ ਦੇ ਕਾਰਕੁਨ ਸੀ ਸਤਿਕਾਰਯੋਗ ਭਾਈ ਹਰਮਿੰਦਰ ਸਿੰਘ ਜੀ ਸੰਧੂ ਅਮਰਜੀਤ ਸਿੰਘ ਜੀ ਚਾਵਲਾ ਰਜਿੰਦਰ ਸਿੰਘ ਮਹਿਤਾ ਬਿਰਸਾ ਸਿੰਘ ਬਲਟੋਹਾ ਇਹ ਸਾਰੇ ਸਿੰਘ ਇਸ ਪਾਸੇ ਸੀਗੇ ਇਹਨਾਂ ਦੀ ਡਿਊਟੀ ਇਸ ਪਾਸੇ ਲਾਈ ਗਈ ਇਹਨਾਂ ਦੇ ਨਾਲ ਹੋਰ ਵੀ ਸਿੰਘ ਭਾਈ ਮਨਜੀਤ ਸਿੰਘ ਜੀ ਭੋਮਾ ਜੀ ਇਹਨਾਂ ਨੂੰ ਡਾਕਟਰ ਮਨਜੀਤ ਸਿੰਘ ਭੋਮਾ ਕਹਿੰਦੇ ਹਾਂ ਸੋ ਇਸੇ ਤਰ੍ਹਾਂ ਇਹਨਾਂ ਦੇ ਨਾਲ ਜਿਹਨਾਂ ਦੇ ਹੋਰ ਸਿੰਘ ਸੀ ਇਹ ਇਸ ਪਾਸੇ ਸੀ ਅਤੇ ਗੁਰੂ ਰਾਮਦਾਸ ਸਰਾਂ ਨਾਲ ਅਤੇ ਇਸੇ ਤਰ੍ਹਾਂ ਦੂਜੇ ਪਾਸੇ ਗੁਰੂ ਨਾਨਕ ਨਿਵਾਸ ਦੇ ਉੱਤੇ ਜਿਹੜੇ ਸਤਿਕਾਰਯੋਗ ਆਪਣਾ ਅਖੰਡ ਕੀਰਤਨੀ ਜਥੇ ਦੇ ਬੱਬਰ ਸਿੰਘਾਂ ਦੇ ਬੱਬਰ ਜਥੇਬੰਦੀ ਦੇ ਸਿੰਘ ਸਨ ਭਾਈ ਸੁਖਦੇਵ ਸਿੰਘ ਜੀ ਇਹ ਤਾਂ ਭਾਈ ਅਨੋਖ ਸਿੰਘ ਜੀ ਭਾਈ ਮਹਿੰਗਾ ਸਿੰਘ ਜੀ ਭਾਈ ਮਨਮੋਹਨ ਸਿੰਘ ਜੀ ਇਹ ਸਾਰੇ ਸਿੰਘ ਉਸ ਸਾਈਡ 'ਤੇ ਸੀਗੇ ਅਤੇ ਇਹਨਾਂ ਦੇ ਨਾਲ ਹੀ ਜਿਹੜਾ ਸੀਗਾ ਆਪਣਾ ਬਾਬਾ ਟਲ ਰਾਏ ਇਹ ਸਥਾਨ ਇਹਨਾਂ ਕੋਲ ਸੀ ਅਤੇ ਇਹ ਸਾਰੇ ਇਸ ਸਾਈਡ 'ਤੇ ਸੀਗੇ ਉਸ ਤੋਂ ਬਾਅਦ ਅੱਗੇ ਮੰਜੀ ਸਾਹਿਬ ਹਾਲ ਦੇ ਵਿੱਚ ਗੁਰੂ ਰਾਮਦਾਸ ਲੰਗਰ ਦੇ ਉੱਤੇ ਜਿਹੜੇ ਦੋਨੇ ਚੰਡ ਆਪਣਾ ਆਪਣੇ ਬੁਰਜ ਨੇ ਇਹਨਾਂ ਉੱਤੇ ਅਤੇ ਬ੍ਰਹਮ ਬੂਟੇ ਵਿੱਚ ਸਤਿਕਾਰਯੋਗ ਭਾਈ ਦਲਵੀਰ ਸਿੰਘ ਜੀ ਵਿਆਸੀ ਉਹਨਾਂ ਦੇ ਨਾਲ ਭਾਈ ਸਵਰਨ ਸਿੰਘ ਜੀ ਭਾਈ ਕੁਲਵੰਤ ਸਿੰਘ ਜੀ ਭਾਈ ਸਵਰਨ ਸਿੰਘ ਜੀ ਅਤੇ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਜਥੀ ਸੰਗਤ ਵਿੱਚੋਂ ਸੇਵਾ ਕਰਨ ਵਾਲੇ ਸੀ ਜਿਨ੍ਹਾਂ ਦਾ ਪ੍ਰਭਾਵ ਸੀ ਭਾਈ ਦਲਵੀਰ ਸਿੰਘ ਵਿਆਸੀ ਜੀ ਉਹਨਾਂ ਨਾਲ ਬੜੀ ਵੱਡੀ ਕਮਾਈ ਸੀ ਵਿਆਸੀ ਜੀ ਦੀ ਅਤੇ ਗੁਰਮੁਖ ਪਿਆਰੋ ਜਿਹੜਾ ਵੀ ਉਹਨਾਂ ਦੀ ਸੰਗਤ ਵਿੱਚ ਆ ਜਾਂਦਾ ਸੀਗਾ ਉਹ ਜਿਵੇਂ ਕੋਈ ਮਿਕਨਾਤੀਸੀ ਕੋਈ ਚੀਜ਼ ਖਿੱਚ ਲੈਂਦੀ ਹੈ ਨਾ ਚੰਬੂ ਖਿੱਚ ਲੈਂਦੀ ਹੈ ਇਉਂ ਭਾਈ ਦਲਵੀਰ ਸਿੰਘ ਵਿਆਸੀ ਜੀ ਦਾ ਜੀਵਨ ਸੀ ਉਹਨਾਂ ਦੇ ਨਾਲ ਜਿਹੜਾ ਵੀ ਸਿੰਘ ਸੰਗ ਕਰਦਾ ਸੀਗਾ ਉਹਨਾਂ ਦੇ ਹੀ ਹੋ ਜਾਂਦਾ ਸੀ ਹਜ਼ੂਰ ਸਾਹਿਬ ਕੋਲ ਸਮਾਂ ਰਹੇ ਉੱਥੋਂ ਭਾਈ ਗੁਰਮੇਲ ਸਿੰਘ ਜਿਹੜੇ ਕਾਰ ਸੇਵਾ ਵਾਲੇ ਜਥੇਦਾਰ ਸੀਗੇ ਬਾਬਾ ਸ਼ੀਸ਼ਾ ਸਿੰਘ ਜੀ ਹੋਣਾ ਦੇ ਉਹਨਾਂ ਦੇ ਨਾਲ 22-23 ਸਿੰਘ ਨਾਲ ਆਏ ਅਤੇ ਉਹ ਸਾਰੇ ਸਿੰਘ ਉੱਥੇ ਗੁਰੂ ਰਾਮਦਾਸ ਮਤਲਬ ਕਿ ਲੰਗਰ ਦੇ ਉੱਤੇ ਅਤੇ ਸਤਿਕਾਰਯੋਗ ਬਾਬਾ ਠਾਰਾ ਸਿੰਘ ਜੀ ਅਤੇ ਜਹਿਦਾਰ ਭਾਈ ਰਾਮ ਸਿੰਘ ਜੀ ਸੁਲਤਾਨਪੁਰੀ ਮੇਜਰ ਸਿੰਘ ਨਾਗੋ ਕੇ ਸਾਰੇ ਸਿੰਘ ਇਹ ਸਾਰੇ ਉਸ ਸਾਈਡ 'ਤੇ ਸੀਗੇ ਅਤੇ ਜਿਹੜਾ ਆਪਣਾ ਘੰਟਾ ਘਰ ਆਪਣਾ ਜ਼ਿਲ੍ਹਿਆਂ ਵਾਲੇ ਬਾਗ ਵਾਲਾ ਹੈ ਇੱਥੇ ਸਤਿਕਾਰਯੋਗ ਭਾਈ ਜੋਗਿੰਦਰ ਸਿੰਘ ਜੀ ਚੱਕ ਰਾਜੂ ਸਿੰਘ ਤੋਂ ਸਨ ਗੁਰਮੁਖ ਪਿਆਰੇ ਇਹਨਾਂ ਦੇ ਨਾਲ ਹੋਰ ਵੀ ਸਿੰਘ ਸੀਗੇ ਸੋ ਇਸੇ ਤਰ੍ਹਾਂ ਫਿਰ ਅੱਗੇ ਜਿਹੜਾ ਸਾ ਆਪਣਾ ਪ੍ਰਕਰਮਾਂ ਦੇ ਵਿੱਚ ਵੱਖੋ ਵੱਖਰੇ ਸਿੰਘਾਂ ਦੀਆਂ ਡਿਊਟੀਆਂ ਲਾਉਂਦੇ ਤੁਰੇ ਆਏ ਜਿਹੜੀ ਸੀਗੀ ਅਤੇ ਜਦੋਂ ਸ਼੍ਰੀ ਕਾਲਤ ਸਾਹਿਬ ਦੇ ਨੇੜੇ ਬਾਬੇ ਥੜਾ ਸਾਹਿਬ ਦੇ ਨੇੜੇ ਸਤਿਕਾਰਯੋਗ ਭਾਈ ਜੋਗਿੰਦਰ ਸਿੰਘ ਹੋਣਾ ਹੁੰਦਾ ਅਤੇ ਇੱਕ ਸਿਮਕੋ ਚਵਾਰਾ ਹੁੰਦਾ ਸੀਗਾ ਉਹਦੇ ਉੱਤੇ ਭਾਈ ਗੁਲਜ਼ਾਰ ਸਿੰਘ ਜੀ ਇਸੇ ਤਰ੍ਹਾਂ ਭਾਈ ਗੁਰਦਿਆਲ ਸਿੰਘ ਜੀ ਭਾਈ ਤੇਜਾ ਸਿੰਘ ਜੀ ਭਾਈ ਹੀਰਾ ਸਿੰਘ ਜੀ ਇਹ ਸਾਰੇ ਗੁਰਮੁਖ ਪਿਆਰੇ ਜਿਹੜੇ ਜਥੇਬੰਦੀ ਦੇ ਨਾਲ ਸਿੰਘ ਸੀਗੇ ਇਹਨਾਂ ਦੀ ਡਿਊਟੀ ਸੀ ਅੱਗੇ ਉਸ ਤੋਂ ਬਾਅਦ ਅੱਗੇ ਚੱਲ ਕੇ ਫਿਰ 22 ਸ਼ੇਰ ਸਿੰਘ ਜੀ ਜਿਨ੍ਹਾਂ ਦੀ ਬਹੁਤ ਵੱਡੀ ਕਮਾਈ ਹੁਣ ਵੀ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ ਜੋ ਬਹੁਤ ਸਿਮਰਨ ਵਾਲੀ ਰੂਹ ਹੈ ਕਈਆਂ ਗੁਰਮੁਖਾਂ ਪਿਆਰਿਆਂ ਨੇ ਦਰਸ਼ਨ ਕੀਤੇ ਹੋਣਗੇ 22 ਸ਼ੇਰ ਸਿੰਘ ਜੀ ਜੋ ਗੁਰਮੁਖ ਪਿਆਰੇ ਉਹ ਅੱਜ ਵੀ ਜਿਹੜੇ ਹੇਮਕੁੰਡ ਸਾਹਿਬ ਦੇ 5 ਨਿਸ਼ਾਨ ਸਾਹਿਬ ਨੇ ਪਹਾੜੀਆਂ ਵਾਲੇ ਉਹਨਾਂ ਦੇ ਉੱਤੇ ਸੇਵਾ ਨਿਭਾਉਣ ਦਾ ਪੂਰਾ ਯਤਨ ਕਰਦੇ ਨੇ ਅਤੇ ਬੜੀ ਕਿਰਪਾ ਮਹਾਰਾਜ ਦੀ ਉਹਨਾਂ 'ਤੇ ਉਹ ਸਾਰਾ ਜਿਹੜਾ ਸ਼ਬੀਲ ਵਾਲਾ ਮੋਰਚਾ ਸੀ ਉਹਨਾਂ ਕੋਲ ਸੀ ਉੱਥੇ ਉਹਨਾਂ ਨੇ ਬੜੀ ਤਗੜੀ ਉਹ ਗੁਰਮੁਖ ਪਿਆਰੋ ਦਾ ਮੁਕਾਬਲਾ ਕੀਤਾ ਇਸੇ ਤਰ੍ਹਾਂ ਅੱਗੇ ਪੀਟੀ ਹੋਣੀ ਸੀਗੇ ਜਿਹੜਾ ਆਟਾ ਮੰਡੀ ਵਾਲਾ ਘੰਟਾ ਘਰ ਉਸ ਤੋਂ ਅੱਗੇ ਜਿਹੜਾ ਸੀਗਾ ਭਾਈ ਉੱਜਲ ਸਿੰਘ ਜੀ ਭਾਈ ਜੰਗੀਰ ਸਿੰਘ ਜੀ ਸਤਿਕਾਰਯੋਗ ਭਾਈ ਮਹਾਂ ਸਿੰਘ ਜੀ ਹੋਣੀ ਅਤੇ ਭਾਈ ਇਸੇ ਤਰ੍ਹਾਂ ਅਮਰਜੀਤ ਸਿੰਘ ਅਤੇ ਗੁਰਨਾਮ ਸਿੰਘ ਜੀ ਇਹ ਸਾਰੇ ਸਿੰਘ ਇਸ ਸਾਈਡ 'ਤੇ ਸੀ ਭਾਵ ਸਾਰਾ ਸਿੰਘਾਂ ਨੇ ਉਹ ਚੀਜ਼ ਨੂੰ ਢੰਗ ਦੇ ਨਾਲ ਜਿਹੜਾ ਸੀ ਸਮੇਂ ਦੀ ਸਰਕਾਰ ਨੂੰ ਜਵਾਬ ਦੇਣ ਵਾਸਤੇ ਆਪਣੀ ਵਿਚਾਰਧਾਰਾ ਨਾਲ ਸਾਰਾ ਫੋਰਮ ਲਿਖਿਆ ਹੋਇਆ ਸੀਗਾ ਅਤੇ ਠੀਕ ਜੋ ਮਹਾਂਪੁਰਖਾਂ ਨੇ ਜਿਹੜੇ ਭਾਵ 4:30 ਵਜੇ ਦੇ ਕਰੀਬ 4:35-40 ਦੀ ਜਦੋਂ ਗੋਲਾਬਾਰੀ ਸ਼ੁਰੂ ਹੋਈ ਸਾਰੇ ਸਿੰਘ ਆਪੋ ਆਪਣੀ ਡਿਊਟੀਆਂ ਦੇ ਉੱਤੇ ਚਲੇ ਗਏ ਅਤੇ ਅਸੀਂ ਜਿਹੜੇ 3 ਸਿੰਘ ਸੀਗੇ ਮੈਂ ਥੋੜ੍ਹਾ ਜਿਹਾ ਕਾਲਤਾ ਦੇ ਉੱਪਰ ਹੀ ਸੀਗਾ ਅਤੇ ਭਾਈ ਗੁਰਸ਼ਰਨ ਸਿੰਘ ਅਤੇ ਭਾਈ ਠਾਕਰ ਸਿੰਘ ਜੀ ਮਹਾਂਪੁਰਖਾਂ ਕੋਲ ਥੱਲੇ ਬੇਸਮੈਂਟ 'ਚ ਚਲੇ ਗਏ ਅਤੇ ਕਿਸੇ ਸਿੰਘ ਨੇ ਸਹਿ ਸਵਾਈ ਗੱਲ ਕੀਤੀ ਵੀ ਆਪਣਾ ਜੀ ਰਾਗੀ ਸਿੰਘਾਂ ਨੇ ਆਸਾ ਦੀ ਵਾਰ ਦਾ ਕੀਰਤਨ ਨਹੀਂ ਹੋ ਸਕਿਆ ਵੀ ਸੰਤਾਂ ਨੇ ਬੜੀ ਫਿਰ ਥੋੜ੍ਹੀ ਜਿਹੀ ਮਤਲਬ ਕਿ ਪੁੱਛਿਆ ਉਹਨਾਂ ਨੂੰ ਵੀ ਸਿੰਘ ਕਿੱਥੇ ਨੇ ਰਾਗੀ ਸਿੰਘ ਕਿੱਥੇ ਨੇ ਕੁਦਰਤੀ ਉਹਨਾਂ ਨੇ ਕਿਹਾ ਕਿ ਭਾਈ ਗੁਰਸ਼ਰਨ ਸਿੰਘ ਅਤੇ ਠਾਕੁਰ ਨੇ ਇੱਥੇ ਨੇ ਜੀ ਅਤੇ ਉਸ ਵੇਲੇ ਉਹਨਾਂ ਨੂੰ ਕਿਹਾ ਵੀ ਮੁਹੀ ਕਿੱਥੇ ਹੈ ਅਤੇ ਗੁਰਮੁਖ ਸਿੰਘ ਭਾਈ ਜਿਹੜੇ ਡਰਾਈਵਰ ਸੀ ਮਹਾਂਪੁਰਸ਼ਾਂ ਦੇ
ਅਤੇ ਜਿਨ੍ਹਾਂ 'ਤੇ ਬੜੀ ਮਰ ਦੀ ਕਿਰਪਾ ਬਖਸ਼ਿਸ਼ ਸੀਗਾ, ਹਰ ਵੇਲੇ ਮਹਾਂਪੁਰਖਾਂ ਦੀ ਆਗਿਆ ਵਿੱਚ ਰਹਿਣ ਵਾਲੇ ਸੀ, ਉਹਨਾਂ ਨੇ ਉਹ ਕੋਲੇ ਖੜੀ ਕਹਿਣ ਲੱਗੇ ਜਾਂ ਬੁਲਾ ਕੇ ਲੈ ਕੇ ਆ, ਅਤੇ ਮੈਨੂੰ ਪ੍ਰਵਾਸ 'ਤੇ ਜਦੋਂ ਮੈਂ ਉੱਪਰ ਸੀ ਕਾਲਕਾ ਸਾਹਿਬ ਦੇ, ਤਾਂ ਮੈਨੂੰ ਕਹਿਣ ਲੱਗੇ ਮੋਹਿਤ ਤੈਨੂੰ ਸੰਤ ਮਹਾਂਪੁਰਸ਼ ਸੱਦੇ ਨੇ, ਮੈਂ ਚਲਾ ਗਿਆ ਥੱਲੇ। ਅੱਗੋਂ ਮਹਾਂਪੁਰਖ ਜਿਹੜੇ ਸੀ ਬੜੇ ਪਿਆਰ ਦੇ ਨਾਲ ਸਿੰਘਾਂ ਨੂੰ ਉਹ ਜਿਹੜੀ ਵਿਚਾਰਧਾਰਾ ਨਾਲ ਗੱਲ ਕਰ ਰਹੇ ਸੀ। ਸਿੰਘੋ, ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਚੇ ਪਾਤਸ਼ਾਹ ਜੀ ਨੇ ਛੱਡਿਆ ਹੈ ਕਿਲ੍ਹੇ ਨੂੰ, ਅਨੰਦਪੁਰ ਦੇ ਕਿਲ੍ਹੇ ਨੂੰ, ਸਰਸਾ ਦੀ ਨਦੀ ਦੇ ਕਿਨਾਰੇ 'ਤੇ ਪਹੁੰਚੇ, ਅੰਮ੍ਰਿਤ ਵੇਲਾ ਹੋਇਆ, ਉੱਥੇ ਵੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਡੀ ਇਹ ਜਿਹੜੀ ਮਾਨ ਮਰਿਆਦਾ ਹੈ, ਪੁੱਤਰਾਂ ਦੇ ਦਾਨੀ ਨੇ ਸ਼੍ਰੀ ਆਸਾ ਜੀ ਦੀ ਵਾਰ ਦਾ ਸ਼ਬਦ ਕੀਰਤਨ ਉੱਥੇ ਵੀ ਕੀਤਾ। ਜਾਓ ਜਾ ਕੇ ਪਹਿਲਾਂ ਜਿੰਨਾ ਚਿਰ ਤੁਹਾਡੇ ਵਿੱਚ ਮਤਲਬ ਕਿ ਸੀਸ ਵਿਸ਼ਵਾਸ ਨੇ ਅਤੇ ਗੁਰੂ ਪਾਤਸ਼ਾਹ ਦੇ ਦਰ ਦੀ ਅਤੇ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਿਭਦੀ ਹੈ, ਜਾ ਕੇ ਨਿਭਾਉਣ ਦਾ ਯਤਨ ਕਰੋ ਸੋ ਗੁਰਮੁਖ ਪਿਆਰਿਓ, ਉਸ ਵੇਲੇ ਉਹਨਾਂ ਮਹਾਂਪੁਰਖਾਂ ਦਾ ਵਚਨ ਮੰਨ ਕੇ ਅਤੇ ਉਹਨਾਂ ਨੇ ਨਾਲ ਇਹ ਗੱਲ ਕਹੀ ਕਿ ਤੁਸੀਂ ਫਿਰ ਜਿਹੜਾ ਕੀਰਤਨ ਦੀ ਸੇਵਾ ਕਰਕੇ, ਸਾਰੀ ਮਹਾਰਚੇ ਪਾਤਸ਼ਾਹ ਜੀ ਦੇ ਸਰੂਪ ਦੀ ਜਿਹੜੀ ਹੈ ਸੇਵਾ ਕਰਕੇ ਮੇਰੇ ਕੋਲ ਤੁਸੀਂ ਆ ਜਾਣਾ ਤਿੰਨਾਂ ਨੇ। ਸੋ ਉਹਨਾਂ ਦੇ ਹੁਕਮ ਦੀ ਤਮਹੀਲ ਕਰਕੇ ਅਸੀਂ ਸ਼੍ਰੀ ਆਸਾ ਦੀ ਵਾਰ ਦਾ ਸ਼ਬਦ ਕੀਰਤਨ ਕੀਤਾ। ਸਾਰਾ ਦਿਨ ਗੋਲਾਬਾਰੀ ਜਿਹੜੀ ਸੀ ਉਹ ਹੁੰਦੀ ਰਹੀ। 4 ਤਰੀਕ ਨੂੰ ਉੱਚੀਆਂ ਇਮਾਰਤਾਂ ਦੇ ਨੇੜੇ ਜਿਹੜੇ ਸੀਗੇ ਸਮੇਂ ਦੀ ਫੌਜ ਨੇ ਉਹਨਾਂ 'ਤੇ ਕਬਜ਼ਾ ਕੀਤਾ ਹੋਇਆ ਸੀ, ਉੱਤੋਂ ਹੀ ਉੱਧਰੋਂ ਗੋਲੀ ਬਣਾਉਂਦੇ ਰਹੇ। ਪ੍ਰਕਰਮਾਂ ਵਿੱਚ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਸੰਗਤ ਸੇਫ ਨਹੀਂ ਚੱਲ ਸਕਦਾ। ਅਤੇ ਉਸ ਤੋਂ ਬਾਅਦ 4 ਤਰੀਕ ਦਾ ਸਾਰਾ ਦਿਨ ਚੱਲਦਾ ਰਿਹਾ। ਸਿੰਘ ਇੱਕ ਦੂਜੇ ਨਾਲ ਸੰਪਰਕ ਕਰਦੇ ਰਹੇ ਥੋੜ੍ਹਾ ਬਾਲਾ ਜੋ ਬਰਾਂਡਿਆਂ ਦੇ ਵਿੱਚ ਦੀ ਹੁੰਦੇ ਹੋਏ, ਅਤੇ ਸ਼ਾਮ ਦਾ ਟਾਈਮ ਹੋਇਆ, ਸ਼ਾਮ ਨੂੰ ਫਿਰ ਮਹਾਰਾਜ ਦੇ ਚਰਨਾਂ ਵਿੱਚ ਸੋਦਰ ਦੀ ਚੌਂਕੀ ਕੀਤੀ, ਰਹਿਰਸ ਦਾ ਪਾਠ ਕੀਤਾ। ਪਰ ਸ਼੍ਰੀ ਦਰਬਾਰ ਸਾਹਿਬ ਜਿਹੜਾ ਮਹਾਰਾਜ ਦਾ ਸਰੂਪ, ਅੱਗੇ ਰੋਜ਼ ਸ਼ਾਮ ਨੂੰ ਕੋਠਾ ਸਾਹਿਬ ਆ ਜਾਂਦੇ ਨੇ, ਸਵੇਰੇ ਉੱਥੋਂ ਜਾਂਦੇ ਨੇ, ਉਹ ਮਰਿਆਦਾ ਦਰਬਾਰ ਸਾਹਿਬ ਦੀ ਨਹੀਂ ਨਿਭ ਸਕੀ, ਕਿਉਂਕਿ ਸਿੰਘ ਸਾਹਿਬ ਸਾਰੇ ਉਹ ਜਿਹੜੇ ਇਹਨਾਂ ਦੀ ਡਿਊਟੀ ਸੀ ਅੰਦਰ ਰਹੇ। ਅਤੇ 4 ਤਰੀਕ ਨੂੰ ਮਹਾਰਾਜ ਦਾ ਸਰੂਪ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਤੋਂ ਨਹੀਂ ਆਇਆ, ਅਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਸੀ ਉਹ ਸਾਰੀ ਮਾਨ ਮਰਿਆਦਾ ਨਿਭਾਈ ਗਈ। ਅਤੇ ਫਿਰ ਅਸੀਂ ਕੀਰਤਨ ਕਰਕੇ ਮਹਾਂਪੁਰਖਾਂ ਦੇ ਕੋਲ ਚਲੇ ਗਏ। ਸ਼ਾਮ ਨੂੰ ਫਿਰ ਉਸੇ ਤਰ੍ਹਾਂ ਡਿਊਟੀ ਕੀਤੀ ਆਪਦੀ, ਅਤੇ ਮਹਾਂਪੁਰਖਾਂ ਦੇ ਨਾਲ ਵੀ 4 ਵਟਾਂਦਰਾ ਸਿੰਘਾਂ ਦਾ ਇਹ ਸਾਰਾ ਚੱਲਦਾ ਸੀਗਾ। ਅਤੇ ਉਸ ਵੇਲੇ ਮਹਾਂਪੁਰਖਾਂ ਨੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਸਿੰਘਾਂ ਨੂੰ ਮਤਲਬ ਕਿ ਜਿਹੜੇ ਜਿਹੜੇ ਸੀਗੇ ਮੋਰਚਿਆਂ ਦੇ ਵਿੱਚ ਸੇਵਾ ਨਿਭਾ ਰਹੇ ਉਹਨਾਂ ਨੂੰ ਹੌਂਸਲਾ, ਉਹਨਾਂ ਨੂੰ ਬੜੀ ਚੜ੍ਹਦੀ ਕਲਾ ਵਾਲਾ ਵਿਚਾਰ ਵਟਾਂਦਰਾ ਨਾਲ ਨਾਲ ਦਰਸਾ ਰਹੇ ਸੀ, ਕਿਉਂਕਿ ਉਹ ਸਾਧਨ ਸੀਗੇ ਉਹਨਾਂ ਤੱਕ ਸੁਨੇਹਾ ਪਹੁੰਚਾਉਣ ਦੇ। ਅਤੇ ਇਸੇ ਤਰ੍ਹਾਂ ਸਤਿਕਾਰਯੋਗ ਭਾਈ ਗੁਰਮੁਖ ਸਿੰਘ ਜੀ, ਜਿਹੜੇ ਵਿਸ਼ੇਸ਼ ਤੌਰ 'ਤੇ ਭੂਰਿਆਂ ਵਾਲੇ, ਜਿਨ੍ਹਾਂ ਨੂੰ ਪੁਰਾਣੇ ਪ੍ਰਾਤਨ ਸਿੰਘ ਸਾਰੇ ਜਾਣਦੇ ਨੇ, ਉਹ ਖਾਸ ਕਰਕੇ ਬਾਰਡਰ 'ਤੇ ਰਹਿਣ ਵਾਲੇ ਸੀ ਭੂਰਿਆਂ 'ਤੇ, ਉਹ ਆਉਣ ਜਾਣ ਦਾ ਸਾਧਨ ਤਕਰੀਬ ਜ਼ਿਆਦਾ ਕਰਦੇ ਸੀ ਸਿੰਘਾਂ ਨੂੰ ਮਿਲਣ ਗਿਣ ਦਾ। ਅਤੇ ਗੁਰਮੁਖ ਪਿਆਰਿਓ, 4 ਤਰੀਕ ਨੂੰ ਇਹ ਸਾਰਾ ਪਾਣਾ ਇਸ ਤਰ੍ਹਾਂ ਵਰਤਾ ਰਿਹਾ। ਸਾਈ ਰਾਤ ਨਿਕਲ ਗਈ, ਸਵੇਰੇ ਅੰਮ੍ਰਿਤ ਵੇਲਾ ਹੋਇਆ 5 ਤਰੀਕ ਦਾ। 5 ਤਰੀਕ ਨੂੰ ਫਿਰ ਇਸੇ ਤਰ੍ਹਾਂ ਸਾਡੀ ਵਾਰ ਦਾ ਅਸੀਂ ਸ਼ਬਦ ਕੀਰਤਨ ਕੀਤਾ। ਅਤੇ 5 ਤਰੀਕ ਨੂੰ ਜਿਹੜੀ ਮਿਲਟਰੀ ਸੀਗੀ ਉਹਨਾਂ ਨੇ ਹੌਲੀ ਹੌਲੀ ਨੇੜੇ ਆਉਣਾ ਸ਼ੁਰੂ ਕਰ ਦਿੱਤਾ ਸੀਗਾ। ਅਤੇ ਸ਼ਾਮ ਤੱਕ ਤਕਰੀਬਨ ਉਹ 6 ਵਜੇ ਤੱਕ ਜਿਹੜੀ ਆਪਣਾ ਸਰਾਂ ਵਾਲੀ ਸਾਈਡ ਸੀ ਇਹਦੇ ਨੇੜੇ ਆ ਚੁੱਕੇ ਸੀਗੇ। ਅਤੇ ਜਿਹੜੀ ਪਾਣੀ ਵਾਲੀ ਟੈਂਕੀ ਸੀ ਇਹ ਵੀ 5 ਤਰੀਕ ਦੀ ਸ਼ਾਮ ਨੂੰ 6 ਵਜੇ ਨੂੰ ਤੋੜ ਦਿੱਤੀ ਸੀ ਸਾਰਾ ਪਾਣੀ। ਉਹ ਕੀਰਤਨ ਕਰਦਿਆਂ ਸਟੇਜ 'ਤੇ ਬੈਠਿਆਂ ਅਸੀਂ ਦੇਖ ਰਹੇ ਸੀ ਵੀ ਸਾਰੇ ਸਾਹਮਣੇ ਟੈਂਕੀ ਵੀ ਤੋੜ ਦਿੱਤੀ ਗਈ ਹੈ। 5 ਤਰੀਕ ਦੇ ਦਰਮਿਆਨ, ਦਿਨ ਦੇ ਦਰਮਿਆਨ ਵਿੱਚ ਕੁਝ ਸਿੰਘਾਂ ਨਾਲ ਮਹਾਂਪੁਰਖਾਂ ਦੇ ਵਿਚਾਰ ਵਟਾਂਦਰੇ ਹੁੰਦੇ ਸੀਗੇ। ਸਿੰਘ ਆਪੋ ਆਪਣੀ ਸੇਵਾ ਜਿਹੜੀ ਨਿਭਾਉਂਦੇ ਸੀ, ਆਉਂਦੇ ਜਨਰਲ ਸਾਹਿਬ ਵੀ ਅਤੇ ਭਾਈ ਅਮਰੀਕ ਸਿੰਘ ਜੀ ਵੀ, ਭਾਈ ਰਸ਼ਪਾਲ ਸਿੰਘ ਜੀ ਵੀ, ਭਾਈ ਸੁਜਾਨ ਸਿੰਘ ਜੀ ਮਨਾਵੇ ਵਾਲੇ ਜਥੇਦਾਰ, ਇਹ ਸਾਰੇ ਸਿੰਘ ਜਿਹੜੀ ਜਿਵੇਂ ਜਿਵੇਂ ਡਿਊਟੀ ਸੀ ਸਾਰੀ ਆਪੋ ਆਪਣੀ ਨਿਭਾ ਰਹੇ ਸੀ। ਅਤੇ ਇਹਨਾਂ ਦੇ ਮਨ ਵਿੱਚ ਕੁਝ ਵਿਚਾਰ ਆਇਆ ਜਦੋਂ ਤਕਰੀਬਨ ਕੋਈ ਸਮਾਂ ਜਿਹੜਾ ਸੀਗਾ ਦੁਪਹਿਰ ਦਾ, ਉਸ ਵੇਲੇ ਮਹਾਂਪੁਰਖ ਆਪਣੇ ਆਸਣ ਉੱਥੇ ਥੱਲੇ ਭੋਰੇ ਵਿੱਚ ਬੇਸਮੈਂਟ 'ਚ ਪਏ ਸੀਗੇ, ਅਤੇ ਦਾਸ ਵੀ ਨਾਲ ਕੋਲ ਹੀ ਸੇਵਾ ਨਿਭਾ ਰਿਹਾ ਸੀਗਾ। ਅਤੇ ਭਾਈ ਤਰਲੋਚਨ ਸਿੰਘ ਜੀ ਲੁਧਿਆਣੇ ਇਸ ਸਾਈਡ 'ਤੇ ਜੋ ਬਾਕੀ ਟਾਕੀ ਰਾਹੀਂ ਅਤੇ ਵਾਇਰਲੈਸ ਰਾਹੀਂ ਸੁਣ ਰਹੇ ਸੀਗੇ। ਅਤੇ ਉਸ ਵੇਲੇ ਗੁਰਮੁਖ ਪਿਆਰੇ ਨੇ ਸਿੰਘਾਂ ਨੇ ਵਿਚਾਰ ਕੀਤਾ ਵੀ ਕੋਈ ਮਹਾਂਪੁਰਸ਼ਾਂ ਨੂੰ ਆਪਾਂ ਬੇਨਤੀ ਕਰੀਏ। ਹੁਣ ਬੇਨਤੀ ਮਹਾਂਪੁਰਖ ਆਪ ਸਮਝਦੇ ਸੀ ਵੀ ਜੋ ਕਰਨੀ ਚਾਹੁੰਦੇ ਸੀਗੇ, ਅਤੇ ਸੰਤਾਂ ਨੇ ਉਹਨਾਂ ਦੇ ਚਿਹਰੇ ਜਾਂ ਉਹਨਾਂ ਦੀ ਵਿਚਾਰਧਾਰਾ ਨੂੰ ਭਾਂਪ ਲਿਆ ਅਤੇ ਇਹ ਗੱਲ ਫਿਰ ਕਹੀ, ਸਿੰਘੋ ਤੁਹਾਡੇ ਹੁਕਮ ਕਰਨ ਤੋਂ ਪਹਿਲਾਂ ਮੇਰੀ ਬੇਨਤੀ ਸੁਣ ਲਿਓ। ਸਿੰਘਾਂ ਨੇ ਮਹਾਂਪੁਰਖੋਂ ਕਹਿਣ ਲੱਗੇ ਵੀ ਮੈਨੂੰ ਇੱਥੋਂ ਜਾਣ ਬਾਰੇ ਨਾ ਕਿਹੋ, ਬਾਕੀ ਜੋ ਤੁਸੀਂ ਹੁਕਮ ਕਰੋਗੇ ਮੈਂ ਮੰਨੂੰਗਾ। ਕਿਉਂਕਿ ਉਹਨਾਂ ਨੇ ਉਸ ਸਮੇਂ ਦੇ ਮੁਤਾਬਕ ਗੱਲ ਨੂੰ ਵੇਖਿਆ ਨਾ ਵੀ ਜਦੋਂ ਵੀ ਇਹ ਗੱਲ ਮੇਰੇ ਨਾਲ ਕਰਨਾ ਚਾਹੁੰਦੇ ਨੇ, ਇਹ ਗੱਲ ਹੋਈ ਉੱਥੇ।
जिदे विच भाई अमरीक सिंह जी, भाई रशपाल सिंह जी, भाई गुरमुख सिंह जी, भाई दारा सिंह जी, भाई तरलोचन सिंह जी, तो इस तरह भाई अपना सुजान सिंह जी मनावे वाले सारे सिंह इकट्ठे सी। पर लेकिन संतान ने उन्हों की विचारधारा देखते हुए जो बचन अगों कह दिता कि मैंने जान बारे ना कहो, नाल ये बेनती कहा कि दमनवी टकसाल के पहले मुखी सत्कारयोग शहीद बाबा दीप सिंह जी, दूजे मुखी शहीद बाबा गुरबख्श सिंह जी दरबार साहब की पवित्रता कायम करते हुए शहादत जाम पीता। तो मैं इस जो जालम हुकूमत ने इस पवित्र स्थाना की बेअदबी कर रहे ने इन्हां तो पास होकर मैं नहीं जा सकता, तो मैं इत्थे अखीरले सवास तक अपना जो इन्हां नाल शहादत जाम पीवांगे। ये बचन महापुरखा ने उस वेले कहे तो सिंह चुप हो गए। फिर कुदरती तरलोचन सिंह पुछया, संतां महापुरशां ने कहिंदे तरलोचन सिंह किन्ना घेरा पानू कट किन्ना फौज ने घेरा पाया, तो उन्हें उस वेले कहा कि महापुरखो 1.5 लाख का घेरा है जिहड़ा दरबार साहब के नेड़े तेड़े है। उन्होंने उस गल का पता सीगा जिहड़े उन जिहड़ी विचारधारा सुन रहे सीगे। रहो विचार, ये सारिया गल्लां बातां दिने चलदियां रहियां 5 तरीक नूं, ते शाम नूं फिर जदों फौज नेड़े आ गई उन्होंने तकरीबन कोई 9 बजे दे नाल 9:30 बजे दे नाल जिहड़ी पैरामिलट्री जिहड़े कहिंदे ने वी शायद असीं हथो हथी लै लवेंगे, उन्होंने जी विचारधारा से उन्होंने अटैक किया। अटैक 3 पासों तो मेन ज़्यादा होया, जदों पहला तो उधरले उधरली जी गुरु रामदास सरां जां नानक निवास तकरीबन 5:30 बजे जोड़े सिंह से उस तो पास हो गए थे, तो ये 6:30-7-8 बजे तक ये सारे इन्होंने कवर कर लिया सीगा ते मिलटरी ने। तो उस तो बाद इन्होंने फिर मतलब कि जड़ा जिलों वाला बाग वाला मतलब कि घंटा घर है इधरों थड़ा साहब वाले पास्यों ते नवी दर्शन ज्योड़ी वाले पास्यों तकरीबन कोई 9:30 बजे के करीब ये हमला किया। तो उस सिंघां ने बड़ी चढ़दी कला विच उत्तर दे के तुहानू पछाड़ दिता। फिर उस तो बाद उन्हां दा काफ़ी नुकसान होया। फिर उस तो बाद उन्होंने कमांडो लियांदे, जो कमांडो आई जो पता लगा भी कमांडो आ गई है, उस वेले जनरल साहब बाहर निकल के बाकी सिंह भी बाहर परिक्रमा विच निकल के मतलब कि पूरी उन्हां दा जो उन्होंने मतलब कि जतन किया अटैक मतलब कि करन दा उन्होंने पूरा जवाब दे के उन्हां दा भी जिहड़ा सीगा मतलब कि हल्ला वह पछाड़ दिता। फिर उन्होंने तकरीबन जो विचार बाद सुन च मिलते हैं पर उदों देखण च आया कि 11 बजे साढ़े अपना 10:45 टैंक जिहड़ा सीगा वह श्री अपना लंगर वाले पासों गुरु रामदास लंगर वाले पासों एंटर होया, ते वो दुख भंजनी बेरी दे कोले आया। दुख भंजनी बेरी कोले क्योंकि श्री अकाल तख्त साहब की जिहड़ी इमारत है वह परिक्रमा दे विच्चों किसे पासों उदों ज़्यादा नहीं दिखदी जिन्नी मतलब कि दुख भंजनी बेरी वाले पासे तो बिल्कुल सेफ दिखदी है। इत्थों फिर उन्हें टैंक लिया के उत्थे बमबारी शुरू करनी कीती। तो जनरल साहब ने जो महापुरखों के कोल उस वेले जो उन्होंने पता लग गया भी आए उदों कहा कि मैनू हुण वो तुसीं जिहड़ा मतलब हथियार देना करो तां कि मैं उहदा मुकाबला कर सकां। जनरल साहब गए, असीं कुछ सिंघां दे नाल देखिया उन्हां नूं, मतलब कहण लगे सिंघो पासे हट जाओ तुसीं, ते बड़ी चढ़दी कला विच बड़े हौसले नाल उहदा भी मुकाबला कीता, ते उह भी उत्थे फिर उत्थों नहीं अगे आ सकिया। फिर सिंघां ने जिहड़े इधरले पासे बख्तर बन दीआं गड्डियां जिहड़े अपना सीगे आटा मंडी वाला घंटा घर इस साइड ते बहुत मतलब कि समान का युद्ध होया। फिर उन्होंने टैंकों नाल बख्तरबंद गड्डियों नाल मतलब कि अटैक करते रहे, सारी रात समान का युद्ध हुंदा रहा। तकरीबन 12:30 बजे 1:15 के करीब जनरल अशबेक सिंह जी जिहड़े मैदानी जंग विच आप जूझ रहे सीगे सिंघां दे नाल मोर्चियां विच भी, जदों उह संगतां ने दर्शन किए जिहड़े 2 निशान साहब ने इत्थे हुक्मनामा लिखा जांदा सी पहलां हुण महाराज जी दा प्रकाश उत्थे हुंदा सी खंड पाठ साहब हुंदे ने उदों कल्ला हुक्मनामा लिखा हुंदा सी ते उह कमरा हुंदा सी उत्थे, हो सकदा उत्थे कमांडो जिहड़े सीगे कुछ छुपे होए सीगे। जदों जनरल साहब उत्थों दी लंघे ने अपना निशान साहबां दे कोल उत्थे नज़दीक आए तो उन्होंने उत्थे ब्रस्त मारिया ते गोलियां वजियां, तो उन्होंने फिर एक आवाज़ दित्ती सिंघां नूं, तां उस वेले फौजी सिंह करके आवाज़ जिहड़ा फौजी सिंह सीगा उह गया है, पता नहीं वह बख्शीश सिंह नाम का नामी सिंह सीगा जां कोई होर सिंह सी दास उहदे बारे क्लीयर नहीं पता, पर सिंह जनरल साहब की आवाज़ सुन के
ਉੱਥੇ ਪਹੁੰਚਿਆ ਅਤੇ ਉੱਥੋਂ ਉਹਨਾਂ ਨੂੰ ਪਿੱਠ 'ਤੇ ਚੱਕ ਕੇ ਲੈ ਕੇ ਆਏ ਨੇ। ਅਤੇ ਗੁਰਮੁਖ ਪਿਆਰਿਓ, ਜਿਸ ਵੇਲੇ ਉਹਨਾਂ ਨੂੰ ਪਿੱਠ 'ਤੇ ਚੱਕ ਕੇ ਲਿਆਂਦਾ ਅਤੇ ਸ਼ਸਤਰ ਮੰਗਿਆ ਤੁਸੀਂ ਦੀਦੀ, ਉਹ ਕਹਿੰਦੇ ਨਹੀਂ, ਮੈਂ ਮਹਾਂਪੁਰਖਾਂ ਨੂੰ ਦੇਣਾ, ਥੱਲੇ ਬੇਸਮੈਂਟ ਭੋਰੇ ਵਿੱਚ ਸੀਗੇ, ਉੱਥੇ ਆ ਗਏ ਅਤੇ ਇਉਂ ਮਹਾਂਪੁਰਖ ਇੱਕ ਮਤਲਬ ਕਿ ਬੈਠੇ ਨੇ ਅਤੇ ਐਂ ਪੌੜੀਆਂ ਤੋਂ ਉਤਰੇ ਨੇ ਜਨਰਲ ਸਾਹਿਬ ਨੂੰ ਲੈ ਕੇ। ਅਤੇ ਜਨਰਲ ਸਾਹਿਬ ਨੇ ਕਿਹਾ ਕਿ ਬਾਬਾ ਜੀ, ਮੈਂ ਤੁਹਾਡਾ ਵਚਨ ਪੂਰਾ ਕਰਾਇਆ ਅਤੇ ਮੈਂ ਹਥਿਆਰ ਵੀ ਨਹੀਂ ਸੁੱਟ ਕੇ ਆਇਆ ਅਤੇ ਬਸ ਇਹ ਵਚਨ ਕਰ ਹੀ ਰਹੇ ਅਤੇ ਜਿਹੜਾ ਖੂਨ ਦਾ ਦੌਰ ਬਹੁਤ ਤੇਜ਼ ਹੋ ਗਿਆ। ਮਹਾਂਪੁਰਖਾਂ ਨੇ ਕਿਹਾ ਜਨਰਲ ਸਾਹਿਬ ਨੂੰ ਥੱਲੇ ਪਾ ਦਿਓ, ਥੱਲੇ ਪਾ ਦਿੱਤੇ ਗਏ। ਅਤੇ ਇੰਨੀ ਗੱਲ ਮਹਾਂਪੁਰਖਾਂ ਨੇ ਕਹੀ ਕਿ ਜਨਰਲ ਸਾਹਿਬ, ਸਮਾਂ ਅੱਗੇ ਪਿੱਛੇ ਹੋ ਸਕਦਾ, ਤੁਹਾਡੀ ਸੇਵਾ ਪ੍ਰਵਾਨ ਹੈ, ਸਮਾਂ ਅੱਗੇ ਪਿੱਛੇ ਹੋ ਸਕਦਾ, ਤੁਹਾਡੇ ਮਗਰੇ ਆਏ ਹੈ। ਬਸ ਇੰਨੀ ਗੱਲ ਕਹੀ ਅਤੇ ਇਸ ਤਰ੍ਹਾਂ ਲੰਮੇ ਪਾਏ ਅਤੇ ਦੋ ਚਾਰ ਸਕਿੰਟ ਮਤਲਬ ਕਿ ਵਾਹਿਗੁਰੂ ਘਰਾੜੇ 'ਚ ਵੱਜੇ ਉਹਨਾਂ ਦੇ ਅਤੇ ਬਸ ਉਹ ਜਿਹੜਾ ਸਾ ਮਤਲਬ ਕਿ ਪ੍ਰਾਣ ਪੰਖੇਰੂ ਹੋ ਗਏ, ਸ਼ਹਾਦਤ ਜਾਮ ਪੀ ਗਏ। ਅਤੇ ਉਸ ਵੇਲੇ ਮਹਾਂਪੁਰਖਾਂ ਨੇ ਫਿਰ ਬਚਨ ਕਿਹਾ, ਨਾਲ ਤਾਂ ਭਾਈ ਗੁਰਮੁਖ ਸਿੰਘ ਨੂੰ ਕਿਹਾ ਗੜਬਈ ਨੂੰ ਵੀ ਗੁਰਮੁਖ ਸਿੰਘ ਚਾਦਰ ਲਿਆ ਕੇ ਆਪਣਾ ਜਨਰਲ ਸਾਹਿਬ ਦੇ ਸਰੀਰ 'ਤੇ ਪਾਓ। ਅਤੇ ਉਹ ਚਾਦਰਾ ਥੱਲੇ ਬੇਸਮੈਂਟ ਦੇ ਵਿੱਚ ਹੀ ਮਹਾਂਪੁਰਖਾਂ ਨੇ ਕਵਾਇਤ ਨਾਲ ਬਚਨ ਕੀਤੇ, ਖਾਲਸਾ ਸਿੰਘੋ, ਜਿਸ ਦੇਸ਼ ਦੇ ਲਈ, ਜਿਸ ਦੇਸ਼ ਦੇ ਲਈ ਜਨਰਲ ਸ਼ੇਖ ਸਿੰਘ ਜਨਰਲ ਸਾਹਿਬ ਮਤਲਬ ਕਿ ਲੜਾਈਆਂ ਲੜਦੇ ਰਹੇ ਨੇ, ਮਰਦੇ ਰਹੇ ਨੇ ਦੇਸ਼ ਨੂੰ ਬਚਾਉਣ ਦੇ ਲਈ, ਅੱਜ ਉਸੇ ਦੇਸ਼ ਦੇ ਫੌਜ ਕੋਲੋਂ ਇਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ। ਵੇਖੋ ਕੈਸਾ ਜਿਹੜਾ ਇਹ ਮਤਲਬ ਕਿ ਇਹਨਾਂ ਲੋਕਾਂ ਨੇ ਖੇਡ ਖੇਡੀ ਹੈ। ਸੋ ਮਤਲਬ ਕਿ ਵੀ ਇਹ ਬਚਨ ਮਹਾਂਪੁਰਖਾਂ ਨੇ ਬੜੇ ਮਤਲਬ ਕਿ ਦੁੱਖ ਦੇ ਨਾਲ ਇਹ ਜ਼ਾਹਰ ਕੀਤੇ ਸਿੰਘਾਂ ਦੇ ਨਾਲ ਵੀ ਇਹ ਬਹੁਤ ਇਹਨਾਂ ਨੇ ਮਾੜਾ ਕੀਤਾ। ਸੋ ਉੱਥੇ ਉਹਨਾਂ ਨੂੰ ਸਾਈਡ 'ਤੇ ਫਿਰ ਰੱਖ ਕੇ ਬਾਅਦ ਦੇ ਵਿੱਚ ਸਿੰਘਾਂ ਨੇ ਪੂਰੀ ਚੜ੍ਹਦੀ ਕਲਾ ਵਿੱਚ ਜਿੰਨੇ ਵੀ ਮਿਲਟਰੀ ਵਾਲੇ ਆਉਂਦੇ ਰਹੇ, ਜਿੰਨੇ ਵੀ ਉਹਨਾਂ ਨੇ ਪੂਰੀ ਆਪਦੀ ਬਾਹ ਲਾਈ, ਕੋਈ ਐਸਾ ਸ਼ਸਤਰ ਜਿਹੜਾ ਨਹੀਂ ਉਹਨਾਂ ਨੇ ਵਰਤਿਆ, ਅਤੇ ਉਹਨਾਂ ਦਾ ਜਵਾਬ ਸਿੰਘਾਂ ਨੇ ਬੜੀ ਚੜ੍ਹਦੀ ਕਲਾ ਵਿੱਚ ਦਿੱਤਾ। ਅਤੇ ਗੁਰਮੁਖ ਪਿਆਰੇ ਸਵੇਰੇ ਅੰਮ੍ਰਿਤ ਵੇਲੇ ਤੋਂ ਹੀ ਤਕਰੀਬਨ 4:45 ਦੇ ਕਰੀਬ ਭਾਈ ਰਣਜੀਤ ਸਿੰਘ ਜੀ, ਪੰਜਾਂ ਪਿਆਰਾਂ ਵਿੱਚ ਸਿੰਘ ਲੱਗਦੇ ਹੁੰਦੇ ਸੀਗੇ, ਗੁਰਮੁਖ ਪਿਆਰੇ ਜਾਣਦੇ ਨੇ, ਮਹਾਂਪੁਰਖਾਂ ਦੇ ਨਾਲ ਫੋਟੋ ਵੀ ਉਹਨਾਂ ਦੀ ਤਕਰੀਬਨ ਦੇਖਦੇ ਹਾਂ ਆਪਾਂ। ਉਹਨਾਂ ਸਿੰਘਾਂ ਨੂੰ ਗੋਲੀ ਲੱਗ ਗਈ ਅਤੇ ਉਹ ਸ਼ਹਾਦਤ ਜਾਮ ਪੀ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੀ, ਭਾਈ ਰਣਜੀਤ ਸਿੰਘ ਜੀ। ਅਤੇ ਉਸ ਤੋਂ ਬਾਅਦ ਦਿਨ ਦਾ ਚੜਾਅ ਹੋ ਗਿਆ, 6 ਵੱਜ ਗਏ, ਮਹਾਂਪੁਰਖ ਥੱਲੇ ਭੋਰੇ 'ਚੋਂ ਆਏ ਅਤੇ ਭੋਰੇ 'ਚ ਆ ਕੇ ਉਹਨਾਂ ਨੇ ਕਿਰਿਆ ਥੋੜ੍ਹੀ ਜਿਹੀ ਕੀਤੀ ਆਪਦੀ ਅਤੇ ਸਿੰਘਾਂ ਨੂੰ ਪੁੱਛਿਆ, ਸਿੰਘੋ ਕਿੰਨੇ ਵਜੇ ਤੱਕ ਕਰਫਿਊ ਹੈ? ਕਹਿਣ ਲੱਗੇ ਜੀ, ਖਬਰਾਂ ਤਾਂ ਇਹ ਸੀ ਪਤਾ ਵੀ 6 ਵਜੇ ਤੱਕ ਹੈ, ਪਰ 6:05 ਵਾਲੀਆਂ ਖਬਰਾਂ ਸੁਣੀਆਂ ਤਾਂ 9 ਵਜੇ ਤੱਕ ਕਰਫਿਊ ਦਾ ਸਮਾਂ 3 ਘੰਟੇ ਹੋਰ ਵਧਾ ਦਿੱਤਾ ਗਿਆ। ਕਹਿੰਦੇ 9 ਵਜੇ ਬਾਹਰ ਨਿਕਲਾਂਗੇ, ਫਿਰ ਥੱਲੇ ਚਲੇ ਗਏ। ਮੈਂ ਉੱਤੇ ਹੀ ਸਿੰਘਾਂ ਦੇ ਨਾਲ ਉੱਥੇ ਵਿਚਰ ਰਿਹਾ ਸੀਗਾ ਤਾਂ ਉੱਥੇ ਵੇਖਿਆ ਭਾਈ ਹਰਚਰਨ ਸਿੰਘ ਜੀ, ਭਾਈ ਅਜਾਇਬ ਸਿੰਘ ਜੀ, ਜਿਹੜੇ ਮਹਿਤੇ ਤੋਂ ਸਿੰਘ ਸੀ ਗੁਰਮੁਖ ਪਿਆਰੇ ਅਤੇ ਅਵਿਆਸੀ ਜੀ ਉਹਨੂੰ ਕਹਿੰਦੇ ਸੀਗੇ, ਅਤੇ ਇਸੇ ਤਰ੍ਹਾਂ ਬਾਪੂ ਜੰਗੀਰ ਸਿੰਘ ਸੰਤਾਂ ਦੇ ਵੱਡੇ ਭਰਾ ਸਨ, ਉਹ ਵੀ ਉੱਪਰ ਹੀ ਸੀਗੇ। ਅਤੇ ਗੁਰਮੁਖ ਪਿਆਰੇ ਭਾਈ ਪ੍ਰੀਤਮ ਸਿੰਘ ਪ੍ਰੀਤਾ, ਭਾਈ ਬਲਵਿੰਦਰ ਸਿੰਘ ਸ਼ਤਾਨ, ਇਹ ਸਾਰੇ ਸਿੰਘ ਬੜੀ ਚੜ੍ਹਦੀ ਕਲਾ ਵਿੱਚ ਉਹ ਸਾਰਾ ਮੁਕਾਬਲਾ ਜਦੋਂ ਕਰ ਰਹੇ ਸੀਗੇ। ਅਤੇ ਭਾਈ ਹਰਚਰਨ ਸਿੰਘ ਮੁਕਤਾ ਜੀ ਨੇ ਜਿਹੜੀ ਇੱਕ ਬਾਲਟੀ ਸੀਗੀ ਉਹ ਬਾਲਟੀ ਸਿਰ 'ਤੇ ਪਾ ਲਈ ਅਤੇ ਮੈਨੂੰ ਕਹਿਣ ਲੱਗੇ ਮੁਖੀ ਦੇਖ, ਕਹਿੰਦੇ ਬਾਲਟੀ ਮਹਾਂ ਤੁਸੀਂ ਕਿਉਂ ਪਾਈ ਹੈ ਮੁਕਤਾ ਜੀ? ਇਹ ਕਹਿੰਦੇ ਸਾਹਮਣੇ ਹੁਣ ਆਪਾਂ ਸ਼ਹਾਦਤ ਦਾ ਜਾਮ ਪੀਣਾ, ਸਮੇਂ ਦੀ ਸਰਕਾਰ ਦੇ ਨਾਲ ਆਪਾਂ ਨੇ ਸ਼ਹਾਦਤ ਮਤਲਬ ਕਿ ਜੋ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ ਅਤੇ ਜਦੋਂ ਕਹਿੰਦੇ ਗੋਲੀਆਂ ਵੱਜ ਜਾਣਗੀਆਂ ਅਤੇ ਜਿਹੜੀ ਬਾਲਟੀ ਹੈ ਨਾ ਜਦੋਂ ਲਾਹੁਣਗੇ, ਉਹਨਾਂ ਦੀ ਮਨ ਦੀ ਤਮੰਨਾ ਸੀ, ਕਹਿੰਦੇ ਕਹਿਣਗੇ ਵੀ ਆਹ ਪਿਆ ਹਰਚਰਨ ਸਿੰਘ ਮੁਕਤਾ ਸ਼ਹੀਦ ਹੋਇਆ ਅਤੇ ਮੈਨੂੰ ਕੋਈ ਬੇਪਛਾਣ ਨਹੀਂ ਕਰੂਗਾ। ਮਤਲਬ ਕਿ ਇੰਨੀ ਮੌਤ ਦਾ ਕੋਈ ਭੈ ਨਹੀਂ ਚੜ੍ਹਦੀ ਕਲਾ ਵਿੱਚ ਉਹਨਾਂ ਉੱਤਰ ਦੇ ਰਹੇ ਸੀ। ਬਾਪੂ ਜੰਗੀਰ ਸਿੰਘ ਨੂੰ ਮੈਂ ਪੁੱਛਿਆ, ਬਾਪੂ ਤੁਸੀਂ ਕਰਦੇ ਹੋ? ਉਹ ਚੋਲਾ ਉਹਨਾਂ ਨੇ ਨਵਾਂ ਕੱਢ ਕੇ ਪਾਇਆ ਅਤੇ ਗਾਤਰੇ ਜਿਹੜੀ ਆਪਣਾ ਸ਼੍ਰੀ ਸਾਹਿਬ ਸੀ ਗਾਤਰੇ ਵਿੱਚ ਪਾ ਰਹੇ ਸੀਗੇ, ਨਵਾਂ ਗਾਤਰਾ ਪਾ ਰਹੇ ਸੀ। ਮੈਂ ਕਿਹਾ ਇਹ ਕਰਦੇ ਹੋ? ਕਹਿੰਦੇ ਤੈਨੂੰ ਪਤਾ ਨਹੀਂ ਵੀ ਜੰਨ ਚੜ੍ਹਨੀ ਹੈ? ਹਾਂ ਤਾਂ ਮੈਂ ਛੋਟਾ, ਕਹਿੰਦੇ, ਪਰ ਕਹਿੰਦੇ ਸਰਵਾਲਾ ਮੈਂ ਬਣਨਾ ਹੈ। ਬਾਪੂ ਜੰਗੀਰ ਸਿੰਘ ਦੇ ਬਚਨ ਸੀ, ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜੋ ਹੋਏ ਬਚਨ ਜੋ ਹੋਏ ਨੇ ਉਹ ਆਪ ਸੰਗਤਾਂ ਨਾਲ ਸਾਂਝੇ ਕਰ ਰਹੇ ਹਾਂ। ਕਹਿਣ ਲੱਗੇ ਤੈ ਨਹੀਂ ਜੰਨ ਚੜ੍ਹਨਾ? ਮੈਂ ਹਾਂ ਵੀ ਮੈਂ ਤੁਹਾਡੇ ਨਾਲ ਹੀ ਹਾਂ ਜੀ, ਅਤੇ ਜੋ ਪਰਮੇਸ਼ਰ ਦਾ ਹੁਕਮ ਹੈ, ਕਿਉਂਕਿ ਫਿਰ ਉੱਥੇ ਮਨ ਵਿੱਚ ਅੱਜ ਵੀ ਗੱਲਾਂ ਆਉਂਦੀਆਂ ਨੇ, ਵਿਚਾਰ ਆਉਂਦੇ ਨੇ। ਗੁਰਬਾਣੀ ਦਾ ਕਥਨ ਹੈ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਜ਼ੋਰ ਨਾਲ ਜੀਆ ਵੀ ਨਹੀਂ ਜਾ ਸਕਦਾ, ਜ਼ੋਰ ਨਾਲ ਮਰਿਆ ਵੀ ਨਹੀਂ ਜਾ ਸਕਦਾ। ਸ਼ਹਾਦਤ ਦਾ ਜਾਮ ਵੀ ਕੋਈ ਗੱਲੇ ਗੁਰਮੁਖ ਪਿਆਰਿਆਂ ਦੇ ਪ੍ਰਾਪਤ ਹੁੰਦੀ ਹੈ। ਮੈਂ ਇਸ ਵਿਸ਼ੇ ਨੂੰ ਨਾ ਸੁਣਾਵਾਂ, ਵਿਚਾਰ ਕਰ ਰਿਹਾ ਸੀਗਾ ਅਤੇ ਕਹਿਣ ਲੱਗੇ ਠੀਕ ਹੈ ਇਹਨੇ ਨੂੰ। ਫਿਰ ਮੈਂ ਦੁਬਾਰੇ ਥੱਲੇ ਚਲਾ ਗਿਆ ਮਹਾਂਪੁਰਖਾਂ ਦੇ ਕੋਲ
ਅਤੇ ਤਕਰੀਬਨ 8:30 ਦਾ ਟਾਈਮ ਹੋ ਗਿਆ ਤਾਂ ਉਸ ਵੇਲੇ ਭਾਈ ਗੁਰਮੁਖ ਸਿੰਘ ਜਿਹੜੇ ਆਪਣਾ ਗੜਬਈ ਸੀ ਮਹਾਂਪੁਰਸ਼ਾਂ ਦੇ ਅਤੇ ਉਹਨਾਂ ਨੇ ਆ ਕੇ ਦੱਸਿਆ ਕਿ ਬਾਬਾ ਜੀ ਜਿਹੜੀ ਸ਼ਸਤਰਾਂ ਵਾਲੀ ਪਾਲਕੀ ਆ ਉਹ ਉਡਾ ਦਿੱਤੀ ਆ ਬੰਬ ਨੇ, ਸਾਹਮਣੇ ਟੈਂਕ ਖੜ੍ਹਾ, ਟੈਂਕ ਨੇ ਅੰਦਰ ਗੋਲਾਬਾਰੀ ਅੰਦਰ ਸ਼ੁਰੂ ਹੋ ਗਈ ਹੈ। ਅਤੇ ਗੁਰਮੁਖ ਪਿਆਰਿਓ ਉਸ ਵੇਲੇ ਇੰਨੀ ਫਿਰ ਵੀਰ ਰਸ ਦੇ ਵਿੱਚ ਮਹਾਂਪੁਰਖ ਆਏ, ਉਹ ਕਹਿਣ ਲੱਗੇ ਸਿੰਘੋ ਆਓ ਚੱਲੀਏ। ਹੁਣ ਸਾਰੇ ਸਿੰਘਾਂ ਨੇ ਆਪੋ ਆਪਣੇ ਸ਼ਸਤਰ ਫੜੇ ਸੀਗੇ ਅਤੇ ਤਕਰੀਬਨ 75-80 ਦੇ ਕਰੀਬ ਸਿੰਘ ਸੀਗੇ ਉਸ ਵੇਲੇ ਉੱਥੇ, ਕਿਉਂਕਿ ਜਿਵੇਂ ਜਿਵੇਂ ਮੋਰਚਿਆਂ ਦੇ ਵਿੱਚੋਂ ਸਰਕਾਰ, ਕਿਉਂਕਿ ਟੈਂਕ ਸੀਗੇ, ਤੋਪਾਂ ਦੇ ਗੋਲੇ ਆ ਰਹੇ ਸੀਗੇ, ਉੱਥੇ ਕੋਈ ਦੂਸਰਾ ਬੰਦਾ ਗੋਲੀ ਨਾਲ ਜਾਂ ਇੱਕ ਛੋਟੀ ਬੰਦੂਕ ਨਾਲ ਸਿੰਘਾਂ ਨੇ ਮੁਕਾਬਲੇ ਕੀਤੇ, ਪਰ ਉਹਨਾਂ ਨੇ ਪੂਰਾ ਤੈਸ਼ ਨੈਸ਼ ਕੀਤਾ ਅਤੇ ਕੋਈ ਜ਼ੁਲਮ ਦੀ ਕਿਸੇ ਤਰ੍ਹਾਂ ਦੀ ਅੱਤਿਆਚਾਰ ਕਰਨ ਦੀ ਕਸਰ ਨਹੀਂ ਛੱਡੀ। ਉਸ ਸਮੇਂ ਮਿਲਟਰੀ ਨੇ ਕੁਛ ਨਹੀਂ ਵੇਖਿਆ, ਨਾ ਬੱਚਾ, ਨਾ ਬਜ਼ੁਰਗ, ਨਾ ਮਾਤਾ, ਨਾ ਬੀਬੀ, ਜਿਹੜਾ ਵੀ ਅੱਗੇ ਆਇਆ ਉਹਨਾਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ। ਅਤੇ ਗੁਰਮੁਖ ਪਿਆਰੋ ਤੈਸ਼ ਨੈਸ਼ ਕਰਦੇ ਆ ਰਹੇ ਸੀਗੇ ਅਤੇ ਜਿੰਨੇ ਸਿੰਘ ਸੀ ਫਿਰ ਸਾਈਡਾਂ ਤੋਂ ਇਕੱਠੇ ਹੋ ਕੇ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਇਕੱਠੇ ਹੋਏ ਅਤੇ 8:30 ਤਕਰੀਬਨ ਫਿਰ ਮਹਾਂਪੁਰਸ਼ ਤੋਂ ਥੱਲੇ ਆਏ ਸਟੇ ਆਪਣਾ ਬੇਸਮੈਂਟ ਤੋਂ, ਅਤੇ ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਭਾਈ ਕਾਬਲ ਸਿੰਘ ਜੀ ਅਤੇ ਸਾਰੇ ਸਿੰਘ ਸੀਗੇ। ਕਾਬਲ ਸਿੰਘ ਨੂੰ ਮਹਾਂਪੁਰਖਾਂ ਨੇ ਫਿਰ ਵਚਨ ਕੀਤਾ, ਕਹਿੰਦੇ ਕਾਬਲ ਸਿੰਘ ਗਾਹਾਂ ਜਾ ਕੇ ਸੋਨਾ ਨਾ ਮੰਗ ਲਈ। ਮਤਲਬ ਕਿ ਬੜੀ ਗੰਭੀਰ ਅਵਸਥਾ ਵਿੱਚ ਗੱਲ, ਕਹਿੰਦੇ ਗਾਹਾਂ ਜਾ ਕੇ ਸੋਨਾ ਨਾ ਮੰਗ ਲਈ। ਮੈਂ ਆਪਦੇ ਕੰਨੀ ਇਹ ਸਾਰੀ ਗੱਲ ਜਦੋਂ ਸੁਣੀ ਨਾ, ਅਤੇ ਇਹ ਮੈਂ ਇੱਥੇ ਸੰਗਤ ਥੋੜ੍ਹੀ ਜਿਹੀ ਬੇਨਤੀ ਦੇ ਬਾਰੇ ਕਰ ਦੇਵਾਂ। ਸਮਾਂ ਭਾਵੇਂ ਹੋ ਗਿਆ ਅਤੇ ਮੇਰਾ ਸਮਾਪਤੀ ਦਾ 40 ਮਿੰਟ ਦਾ ਸਮਾਂ ਮੈਨੂੰ ਹੁਕਮ ਕੀਤਾ ਸੀ, ਹੋ ਗਏ ਨੇ 8-10 ਮਿੰਟ, ਅਤੇ ਮੈਂ 2 ਮਿੰਟ ਹੋਰ ਆਪਦੇ ਸਿਰ ਹੋਰ ਲੈ ਕੇ ਜਲਦੀ ਨੂੰ ਸਮਾਪਤੀ ਕਰ ਦੇਵਾਂ। ਸੋਨੇ ਦੀ ਗੱਲ ਚੱਲੀ ਹੈ, ਕਈਆਂ ਦੇ ਮਨਾਂ ਵਿੱਚ ਇਹ ਵਹਿਮ ਹੈ ਅਤੇ ਇਹ ਬੜਾ ਵੱਡਾ ਭੁਲੇਖਾ ਪਾਇਆ ਗਿਆ ਹੈ। ਜਿਵੇਂ ਪਹਿਲਾਂ ਹੀ ਮੈਂ ਬੇਨਤੀ ਕੀਤੀ ਸੀ, ਜਿਹੜਾ ਚੰਦੋ ਕਲੋਂ ਦਾ ਆਪ ਸੰਗਤਾਂ ਨੂੰ ਵਰਣਨ ਕੀਤੀ ਸੀ ਵੀ ਜੀ ਇਹ ਪਤਾ ਨਹੀਂ ਲੁੱਟਾਂ ਖੋਹਾਂ ਕਰਨ ਵਾਲਿਆਂ ਨੇ ਉੱਥੇ ਜੀ ਇਕੱਠਾ ਕਰ ਲਿਆ ਸੋਨਾ, ਥੋੜ੍ਹਾ ਜਿਹਾ ਦਿਖਾਇਆ ਸਰਕਾਰ ਨੇ ਜੋ ਦੱਸਿਆ, ਪਰ ਉਹਦੇ ਲਈ ਮਹਾਂਪੁਰਖਾਂ ਦੇ ਮਨ ਵਿੱਚ ਇਹ ਭਾਵਨਾ ਸੀ, ਜਦੋਂ ਪੱਤਰਕਾਰ ਪੁੱਛਦੇ ਸੀ ਕੁਝ ਕਾਰਨ ਕੀ ਬਣੇ ਸਾਡੇ ਭਾਈਚਾਰੇ ਨੇ ਸਾਡੇ ਭਰਾਵਾਂ ਨੂੰ ਪਾੜਿਆ ਦਫਾੜਿਆ। ਮੈਂ ਉਸ ਵਿਸ਼ੇ ਨੂੰ ਨਹੀਂ ਛੋਵਾਂਗਾ ਜਲਦੀ, ਕਿਉਂਕਿ ਸਮਾਂ ਕਿਤੇ ਮਿਲਿਆ। ਗੁਰੂ ਕਿਰਪਾ ਕਰੇ ਕਰਾਂ ਗੱਲ ਕਿ ਭਾਈ ਰਣਜੀਤ ਸਿੰਘ ਜੀ ਅਤੇ ਭਾਈ ਕਾਬਲ ਸਿੰਘ ਜੀ ਨੇ ਨਰਧਾਰੀ ਨੂੰ ਮਾਰਿਆ ਸੀ, ਸੰਤਾਂ ਨੇ ਐਲਾਨ ਕੀਤਾ ਸੀ ਮੈਂ ਸੋਨੇ ਨਾਲ ਤੋਲੂੰਗਾ। ਅਤੇ ਜਦੋਂ ਪੱਤਰਕਾਰ, ਜਦੋਂ ਸਿਆਣੇ ਬੰਦੇ ਆ ਕੇ ਪੁੱਛਦੇ ਵੀ ਤੁਹਾਡੇ ਕੋਲ ਸੋਨਾ ਹੈਗਾ ਇੰਨਾ ਵੀ ਤੁਸੀਂ ਜਿਹੜਾ ਤੋਲਣ ਦੀ ਗੱਲ ਕਰਦੇ ਹੋ, ਸੰਤ ਕਹਿੰਦੇ ਤੁਹਾਡੇ ਕੋਲ ਰਣਜੀਤ ਸਿੰਘ ਅਤੇ ਕਾਬਲ ਸਿੰਘ ਹੈਗਾ, ਤੁਸੀਂ ਲਿਆਓ ਅਤੇ ਮੈਂ ਤੁਹਾਨੂੰ ਸੋਨਾ ਦੇ ਦੂੰਗਾ, ਤੋਲ ਦੂੰਗਾ। ਇਹ ਗੱਲ ਚੱਲਦੀ ਸੀ, ਹੁਣ ਉਹਨਾਂ ਨੂੰ ਅੱਗੇ ਨਹੀਂ ਕਰਦੇ। ਭਾਈ ਰਣਜੀਤ ਸਿੰਘ ਉਹਨਾਂ ਨੂੰ ਪੇਸ਼ ਹੋ ਗਏ ਸੀਗੇ, ਆਪਣਾ ਉੱਥੋਂ ਗ੍ਰਿਫਤਾਰ ਕਰ ਲਿਆ ਸੀ, ਉਹ ਜੇਲ੍ਹ ਵਿੱਚ ਸੀ, ਉਹਦਾ ਪਤਾ ਲੱਗ ਗਿਆ ਵੀ ਉਹ ਰਣਜੀਤ ਸਿੰਘ ਜੀ ਨੇ। ਅਤੇ ਫਿਰ ਇਹ ਵਿਚਾਰ ਚੱਲੀ, ਸੰਤ ਕਹਿੰਦੇ ਸੀ ਵੀ ਹੁਣ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਦਾ ਜੋੜ ਮੇਲਾ ਜਿਹੜਾ ਅਗਸਤ ਵਿੱਚ ਆਉਂਦਾ ਸੀ, 16 ਅਗਸਤ ਨੂੰ, ਵੀ ਉਦੋਂ ਤੱਕ ਸਿੰਘਾਂ ਨੂੰ ਮਤਲਬ ਕਿ ਸੋਨੇ ਦੇ ਨਾਲ ਇਹਨਾਂ ਨੂੰ ਤੋਲ ਦੇਣਾ ਦਾ ਭਾਰ ਮੰਗਾ ਕੇ ਉਹਨਾਂ ਨੂੰ ਉੱਥੇ ਜੋਖ ਦੇਣਾ, ਇਹਨਾਂ ਨੂੰ ਇੱਥੇ ਕਰ ਦੇਣਾ ਭਾਈ ਕਾਬਲ ਸਿੰਘ ਨੂੰ। ਇਹ ਮਹਾਂਪੁਰਖਾਂ ਦੇ ਮਨ ਦੀ ਭਾਵਨਾ ਸੀ। ਫਿਰ ਸੰਗਤ ਨੂੰ ਜਿਹੜੀਆਂ ਸੰਗਤ ਕਾਮ ਧੇਨ ਹੈ, ਸੰਗਤ ਜਿਹੜੀ ਆ ਗੁਰਮੁਖ ਪਿਆਰੋ ਕਾਮ ਧੇਨ, ਗੁਰੂ ਮਹਾਰਾਜ ਪਾਤਸ਼ਾਹ ਦਾ ਪਵਿੱਤਰ ਬਚਨ ਹੈ, ਜੋ ਗੁਰੂ ਕੀ ਸੰਗਤ ਹੈ ਇਹਦੇ ਕੋਲੋਂ ਜੋ ਮਰਜ਼ੀ ਕੁਛ ਮਤਲਬ ਬਖਸ਼ਿਸ਼ ਹੁੰਦੀ ਹੈ। ਤਾਂ ਫਿਰ ਸਿੰਘਾਂ ਨੂੰ ਕਿਹਾ ਵੀ ਸਿੰਘੋ ਹੁਣ ਆਪਾਂ ਨੇ ਇਹ ਕੰਮ ਕਰਨਾ। ਅਤੇ ਉਸ ਵੇਲੇ ਭਾਈ ਦਲਵੀਰ ਸਿੰਘ ਵਿਆਸੀ ਉਹਨਾਂ ਨੇ ਸ਼ੁਰੂ ਕੀਤਾ ਦਰਬਾਰ ਸਾਹਿਬ, ਅਤੇ ਉਹ ਜਦੋਂ ਬੰਬੇ ਤੋਂ ਸੰਗਤ ਆਈ ਸੀਗੀ, ਅਤੇ ਅੱਜ ਵੀ ਉਹ ਸਿੰਘ ਚੜ੍ਹਦੀ ਕਲਾ ਵਿੱਚ ਹੈਗੇ ਨੇ, ਬੀਬੀਆਂ ਹੈਗੀਆਂ ਨੇ ਜਿਹੜੇ ਉੱਥੇ ਸੰਗਤ ਆ, ਉਹਨਾਂ ਨੂੰ ਕਿਹਾ ਭਾਈ ਮਹਾਂਪੁਰਖਾਂ ਨੇ ਸੋਨੇ ਨਾਲ ਸਿੰਘਾਂ ਨੂੰ ਤੋਲਣਾ, ਅਤੇ ਦਾਸ ਦੇ ਸਾਹਮਣੇ ਸਾਰਾ ਭਾਣਾ ਵਾਪਰਿਆ। ਤਾਂ ਉਹਨਾਂ ਨੇ ਫਿਰ ਜਿੰਨੀਆਂ ਬੀਬੀਆਂ ਦੇ ਗਲ ਵਿੱਚ ਕੋਈ ਸੋਨਾ ਸੀਗਾ, ਕੜਾ ਸੀ, ਬੰਗ ਸੀ, ਉਹਨਾਂ ਬੀਬੀਆਂ ਨੇ ਸਤਿਕਾਰ ਨਾਲ ਕਿਹਾ ਵੀ ਬਾਬਾ ਜੀ ਆਹ ਸਾਡੇ ਵੱਲੋਂ ਸੇਵਾ ਹੈ, ਤੁਸੀਂ ਪ੍ਰਵਾਨ ਕਰੋ। ਇਉਂ ਸਾਰੇ ਸਿੰਘ ਜਿਹੜੇ ਸੀ ਨਾ ਮਤਲਬ ਕਿ ਉਹ ਇਕੱਠਾ ਕਰ ਰਹੇ ਸੀਗੇ, ਅਤੇ ਜਿਹੜਾ ਪੈਸਾ ਸੀਗਾ ਜਿਹੜੇ ਸਿੰਘਾਂ ਨੇ ਮਾਇਆ ਰੱਖ ਕੇ ਕੋਲ ਆਪਦੇ ਕਿਰਾਏ ਜੋ ਕੀ ਵਾਹਿਗੁਰੂ, ਉਹ ਵੀ ਦਿੱਤੀ, ਸਤਿ ਸ੍ਰੀ ਅਕਾਲ, ਉਹ ਵੀ ਦਿੱਤੀ। ਉਹ ਫਿਰ ਐਂ ਗੱਠ ਬੰਨ ਕੇ ਦਲਵੀਰ ਸਿੰਘ ਕਹਿੰਦੇ ਵੀ ਆਓ ਚੱਲੀ ਸਿੰਘੋ, ਮਹਾਂਪੁਰਖਾਂ ਨੂੰ ਦੇਖ ਕੇ ਆਈ। ਅਤੇ ਮੈਨੂੰ ਕੱਲ ਹੀ ਗੱਲ ਦੱਸੀ, ਆਪਣਾ ਗੁਰਵੀਰ ਸਿੰਘ ਨਾਲ ਸੀ ਨਾ ਮੇਰੇ, ਅਤੇ ਸਤਿਕਾਰਯੋਗ ਭਾਈ ਮਹਾਂ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਨਾਲ ਹਰਪੰਜ ਸਿੰਘ ਜੀ ਵੀ ਕਹਿੰਦੇ ਹਾਂ, ਕਿ ਉਹਦੇ ਵਿੱਚ ਸੇਵਾ 'ਚ ਹਿੱਸਾ ਕਹਿੰਦੇ ਅਸੀਂ ਵੀ ਪਾਇਆ, ਅਤੇ ਮੈਂ ਜਿੰਨੇ ਆਪਣਾ ਸਿੰਘਣੀ ਦੇ ਜਿੰਨੇ ਗਹਿਣੇ ਸੀ
ਉਹ ਸਾਰੇ ਇਕੱਠੇ ਕਰਕੇ ਰੁਮਾਲ 'ਚ ਲੈ ਕੇ ਅਤੇ ਮੈਂ ਮਹਾਂਪੁਰਖਾਂ ਕੋਲ ਗਿਆ ਵੀ ਬਾਬਾ ਜੀ ਆਹ ਵੀ ਸੇਵਾ ਵਿੱਚ ਪਾ ਲਓ ਅਤੇ ਨਾਲ ਕਹਿੰਦੇ ਸਿੰਘਣੀ ਵੀ ਨਾਲ ਹੀ ਸੀ ਮੇਰੇ ਅਤੇ ਸੰਤ ਕਹਿਣ ਲੱਗੇ ਸਿੰਘਣੀ ਨੂੰ ਪੁੱਛ ਲਿਆ ਕਿ ਮਾਈਆਂ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਵੀ ਤੂੰ ਕਿਤੇ ਆਪਦੇ ਘਰੋਂ ਤਾਂ ਨਹੀਂ ਦੇਈ ਜਾਂਦਾ ਕਹਿੰਦੇ ਨਹੀਂ ਮਹਾਰਾਜ ਵੀ ਮਹਾਂਪੁਰਖ ਕਹਿੰਦੇ ਵੀ ਇਹਨਾਂ ਨੇ ਵੀ ਮੈਨੂੰ ਕਿਹਾ ਵੀ ਠੀਕ ਹੈ ਇਉਂ ਸਿੰਘਾਂ ਦੀ ਸੰਗਤ ਦੀ ਉਸ ਨਾਲ ਉਹ ਸੋਨਾ ਇਕੱਠਾ ਕਿਉਂਕਿ ਸੂਰਬੀਰ ਬਚਨ ਕੇ ਵਧੀ ਉਹ ਬਚਨ ਜਿਹੜੀ ਬਚਨ ਕਰਤਾ ਉਹਨੂੰ ਕਮਾਇਆ ਉਹਨਾਂ ਮਹਾਂਪੁਰਖਾਂ ਨੇ ਸੋ ਉਹਨਾਂ ਨੇ ਉਹ ਸ਼ੁਰੂ ਕੀਤਾ ਅਤੇ ਉਹ ਇਕੱਠਾ ਵੀ ਸੀਗਾ ਤਕਰੀਬਨ ਮਤਲਬ ਕਿ ਕਾਫੀ ਜਿਹੜੀ ਮਤਲਬ ਉਹਦੀ ਪੂਰੀ ਮੈਨੂੰ ਉਨੀ ਤਾਂ ਨਹੀਂ ਹੈ ਵੀ ਪਤਾ ਵੀ ਕਿੰਨਾ ਉਹ ਕਿਲੋ ਸੀਗਾ ਕੁਇੰਟਲ ਦੇ ਕਰੀਬ ਜਾਣੀ ਸੋਨਾ ਜਿਹੜਾ ਸੀ ਮਹਾਂਪੁਰਖਾਂ ਨੇ ਉਹਨਾਂ ਸਿੰਘਾਂ ਨੂੰ ਤੋਲਣ ਵਾਸਤੇ ਇਕੱਠਾ ਕਰ ਲਿਆ ਸੀਗਾ ਅਤੇ ਗੁਰਮੁਖ ਪਿਆਰੋ ਇਹ ਗੱਲ ਕਲੀਅਰ ਹੋ ਚੁੱਕੀ ਸੀਗੀ ਵੀ ਉਹਨਾਂ ਨੂੰ ਤੋਲਣਾ ਅਤੇ ਸੰਤਾਂ ਨੇ ਉਹ ਗੱਲ ਉੱਥੇ ਫਿਰ ਜਦੋਂ ਅਰਦਾਸ ਅਜੇ ਸ਼ੁਰੂ ਕਰਨੀ ਜਾ ਰਹੇ ਨਾ ਉੱਥੇ ਫਿਰ ਕਾਬਲਸ ਨੂੰ ਕਿਹਾ ਕਹਿੰਦੇ ਕਾਬਲ ਸਿਆਂ ਗਾਂ ਜਾ ਕੇ ਸੋਨਾ ਨਾ ਮੰਗ ਲਈ ਉਹਨੇ ਇੱਕੋ ਹੀ ਗੱਲ ਕਹੀ ਕਿ ਮਹਾਂਪੁਰਖ ਮੈਨੂੰ ਨਾਲ ਰੱਖਿਓ ਕਹਿੰਦੇ ਠੀਕ ਹੈ ਬਸ ਇੱਕ ਦੋ ਗੱਲਾਂ ਵਿਚਾਰ ਵਟਾਂਦੇ ਰੱਖਣ ਬਸ ਐਵੇਂ ਸਕਿੰਟਾਂ ਦੀ ਖੇਡ ਸੀਗੀ ਉਸ ਵੇਲੇ ਸੰਤਾਂ ਨੇ ਅਰਦਾਸ ਕੀਤੀ ਫਿਰ ਆਪ ਸਿਰਫ ਚੰਦ ਸ਼ਬਦ ਅਰਦਾਸ ਦੇ ਸਿੱਧੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਹੈ ਤੁਹਾਡੇ ਪਵਿੱਤਰ ਸਥਾਨ ਨੂੰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਥਾਨ ਨੂੰ ਸਮੇਂ ਦੀ ਜਿਹੜੀ ਹਕੂਮਤ ਹੈ ਇਹ ਬੇਅਦਬੀ ਅਤੇ ਬੇਰਮਤੀ ਕਰ ਰਹੀ ਹੈ ਕਿਰਪਾ ਕਰਿਓ ਸਾਨੂੰ ਸ਼ਹਾਦਤ ਜਾਂ ਪੀਣ ਦਾ ਸਾਨੂੰ ਉਦਮ ਬਖਸ਼ੋ ਅਤੇ ਨਾਲ ਇਹ ਇੰਨੀ ਕਰਕੇ ਨਾਲ ਅਖੀਰ 'ਚ ਕਿਹਾ ਕਿ ਮਹਾਰਾਜ ਜਿੰਨਾ ਚਿਰ ਸਿੱਖ ਕੌਮ ਦਾ ਘਰ ਨਹੀਂ ਬਣਦਾ ਮੈਂ ਵਾਰ ਵਾਰ ਜਨਮ ਲਵਾਂ ਇਹ ਬਚਨ ਮਹਾਂਪੁਰਖਾਂ ਨੇ ਅਖੀਰ ਲੱਤ ਬਸ ਇੰਨੇ ਇੱਕ ਦੋ ਮਤਲਬ ਕਿ ਵੱਧ ਤੋਂ ਵੱਧ ਮੇਰਾ ਖਿਆਲ ਹੈ ਵੀ ਅੱਧਾ ਕੁ ਮਿੰਟ ਲੱਗਿਆ ਹੋਣਾ ਬੇਨਤੀ ਕਰਨ 'ਤੇ ਇੰਨੀ ਗੱਲ ਕਰਕੇ ਬਹੁਤ ਤੇਜ਼ੀ ਦੇ ਨਾਲ ਥੱਲੇ ਨੂੰ ਚੱਲੇ ਜਦੋਂ ਥੱਲੇ ਚੱਲੇ ਅਤੇ ਗੁਰਮੁਖ ਸਿੰਘ ਨਾਲ ਸੀਗੇ ਤਕਰੀਬਨ 15 ਕੁ ਸਿੰਘ ਦੇ ਕਰੀਬ ਮੂਹਰੇ ਸੀਗੇ ਅਤੇ ਉਦੋਂ ਪਿੱਛੇ ਸਿੰਘ ਸੀ ਕੁਛ ਨਾਲ ਜਦੋਂ ਅੱਗੇ ਲੰਘੇ ਨੇ ਆਪਣਾ ਸ਼੍ਰੀ ਅਕਾਲਤਾ ਸਾਹਿਬ ਤਾਂ ਇੱਕੋ ਹੀ ਰਸਤਾ ਰਹਿ ਗਿਆ ਸੀ ਨਿਕਲਣ ਦਾ ਅੱਗੇ ਜਦੋਂ ਲੰਘੇ ਤਾਂ ਜਿੱਥੇ ਨਿਸ਼ਾਨ ਸਾਹਿਬ ਨੇ ਉਸ ਸਾਈਡ ਨੂੰ ਸਿੱਧੇ ਮਹਾਂਪੁਰ ਗਏ ਅਸੀਂ ਮਗਰ ਸੀਗੇ ਪਿੱਛੇ ਤੁਰੇ ਜਾ ਰਹੇ ਹਾਂ ਅਤੇ ਸਾਨੂੰ ਇੱਕਦਮ ਤੋਪ ਜਿਹੜਾ ਗੋਲਾ ਸੀ ਉਹ ਟੈਂਕ ਦਾ ਸਾਹਮਣੇ ਖੜਾ ਸੀ ਉਹਨੇ ਸਾਡੇ 'ਤੇ ਸਿੱਟਿਆ ਭਾਈ ਗੁਰਨਾਮ ਸਿੰਘ ਉੱਤਮ ਸਿੰਘ ਕੁਝ ਸਿੰਘ ਹੋਰ ਸੀਗੇ ਜਿਹੜੇ ਉੱਥੇ ਨਾਲ ਹੀ ਸ਼ਹੀਦ ਹੋ ਗਏ ਅਤੇ ਗੁਰਮੁਖ ਸਿੰਘ ਜਿਹੜਾ ਡਰਾਈਵਰ ਸੀਗਾ ਉਹਨੇ ਮੇਰਾ ਮਤਲਬ ਕਿ ਬਾਂਹ ਫੜ ਕੇ ਸਾਈਡ 'ਤੇ ਖਿੱਚ ਕੇ ਅਸੀਂ ਉੱਥੇ ਮਤਲਬ ਕਿ ਥੱਲੇ ਡਿੱਗ ਪਿਆ ਉਹ ਨਾਲ ਹੀ ਕਮਰਾ ਸੀ ਛੋਟਾ ਜਿਹਾ ਅਤੇ ਭਾਈ ਗੁਰਸ਼ਾਨ ਸਿੰਘ ਜੀ ਠਾਕ ਨੇ ਕੁਝ ਸਿੰਘ ਜਿਹੜੇ ਹੋਰ ਸੀ ਇਹ ਵਾਪਸ ਉੱਪਰ ਨੂੰ ਚੜ੍ਹ ਗਏ ਅਸੀਂ ਉੱਥੇ ਜਦੋਂ ਖੜਿਆਂ ਅਤੇ ਧੂੰਆਂ ਧਾਰ ਹੋਇਆ ਜਦੋਂ ਥੋੜ੍ਹਾ ਚਿਰ ਵੇਖਿਆ ਉੱਥੇ ਅਸੀਂ ਡਿੱਗਿਆ ਅਤੇ ਜਦੋਂ ਦੇਖਿਆ ਵੀ ਹੁਣ ਆਪਾਂ ਨਿਕਲੀਏ ਇੱਧਰ ਨੂੰ ਤਾਂ ਉਸ ਵੇਲੇ ਮਹਾਂਪੁਰਖ ਨਿਸ਼ਾਨ ਸਾਹਿਬ ਤੋਂ ਹੋ ਕੇ ਅਤੇ ਹੁਕਮਨਾਮੇ ਤੋਂ ਸਿੱਧੇ ਦਰਬਾਰ ਸਾਹਿਬ ਵਾਲੇ ਪਾਸੋਂ ਜਦੋਂ ਗਏ ਸਾਹਮਣੇ ਟੈਂਕ ਸੀਗੇ ਉਹਨਾਂ ਨੇ ਫਿਰ ਮਤਲਬ ਕਿ ਉਹਨਾਂ ਨਾਲ ਜੂਝਦਿਆਂ ਹੋਇਆ ਉਹਨਾਂ ਨੇ ਬ੍ਰਸ਼ਟ ਮਾਰੇ ਜੋ ਮਹਾਂਪੁਰਖਾਂ ਦੇ ਲੱਗੇ ਅਤੇ ਫਿਰ ਜਿਹੜਾ ਸੀ ਸਰੀਰ ਮਤਲਬ ਕਿ ਡਿੱਗਿਆ ਮੈਂ ਗੁਰਮੁਖ ਸਿੰਘ ਦਾ ਭਾਣਾ ਵਰਤ ਗਿਆ ਅਤੇ ਗੁਰਮੁਖ ਸਿੰਘ ਵਿਚਾਰਾ ਜਿਹੜਾ ਸਿੰਘ ਸੀ ਚਲੋ ਅਸੀਂ ਆਪਸ ਵਿੱਚ ਹੀ ਇੰਨੀ ਗੱਲ ਕਰਦੇ ਹਾਂ ਅਤੇ ਕਾਫੀ ਸਿੰਘਾਂ ਨੇ ਉੱਥੇ ਆਪਸ ਵਿੱਚ ਹੀ ਵਿਚਾਰਾਂ ਕੀਤੀਆਂ ਅਤੇ ਖੜ੍ਹੇ ਅਸੀਂ ਉੱਪਰ ਆ ਕੇ ਮੁੜ ਕੇ ਥੱਲੇ ਨਹੀਂ ਜਾ ਸਕੇ ਸਿੰਘ ਜਿਹੜੇ ਬਾਕੀ ਸੀ ਭਾਈ ਲਾਭ ਸਿੰਘ ਭਾਈ ਅਨੋਖ ਸਿੰਘ ਭਾਈ ਬਲਵਿੰਦਰ ਸਿੰਘ ਭਾਈ ਗੁਰਪ੍ਰੀਤ ਸਿੰਘ ਭਾਈ ਗੁਲਜਾਰ ਸਿੰਘ ਭਾਈ ਮਨਵੀਰ ਸਿੰਘ ਇਹ ਸਾਰੇ ਸਿੰਘ ਜਿਹੜੇ ਸੀਗੇ ਅਸੀਂ ਫਿਰ ਵਿਚਾਰ ਕੀਤਾ ਵੀ ਤਕਰੀਬਨ 35-40 ਸਿੰਘ ਸੀਗੇ ਵੀ ਹੁਣ ਆਪਾਂ ਇਹ ਸਾਈਡ ਨਹੀਂ ਜਾ ਸਕਦੇ ਕਿਉਂਕਿ ਸਾਹਮਣੇ ਟੈਂਕ ਖੜ੍ਹੇ ਨੇ ਅਤੇ ਆਪਾਂ ਸਾਈਡ 'ਤੇ ਹੋ ਕੇ ਉਹਨਾਂ ਸਿੰਘਾਂ ਦੇ ਹੁਕਮ ਅਨੁਸਾਰ ਜਦੋਂ ਨਿਕਲੇ ਮੁੜ ਕੇ ਰੈਸਟ ਕਰ ਲਏ ਇਹ ਤਕਰੀਬਨ 8:30 ਤੋਂ ਲੈ ਕੇ 9:15 ਦੇ ਵਿੱਚ ਵਿੱਚ ਇਹ ਸਾਰਾ ਪਾਣਾ ਵਰਤਿਆ ਅਤੇ ਗੁਰਮੁਖ ਪਿਆਰੋ ਬੜੀ ਚੜ੍ਹਦੀ ਕਲਾ ਵਿੱਚ ਉਹਨਾਂ ਮਹਾਂਪੁਰਸ਼ਾਂ ਨੇ ਆਪਣੇ ਜੀਵਨ ਕਾਲ ਵਿੱਚ ਜਿਹੜੇ ਬਚਨ ਕੀਤੇ ਸੀ ਉਹਨਾਂ ਨੂੰ ਪੂਰਿਆਂ ਕੀਤਾ ਹੈ ਅਤੇ ਉਹਨਾਂ ਮਹਾਂਪੁਰਖਾਂ ਨੂੰ ਸਦਾ ਹੀ ਸਿਜਦਾ ਹੈ ਸਦਾ ਹੀ ਉਹਨਾਂ ਨੂੰ ਗੁਰਮੁਖ ਪਿਆਰੋ ਨਮਸਕਾਰ ਹੈ ਐਸੇ ਮਹਾਂਪੁਰਸ਼ਾਂ ਨੂੰ ਜਿਨ੍ਹਾਂ ਨੇ ਆਪਣਾ ਜੀਵਨ ਦੀ ਕੁਰਬਾਨੀ ਕਰਕੇ ਖਾਲਸਾ ਪੰਥ ਦੀ ਕਿਉਂਕਿ ਖਾਲਸਾ ਪੰਥ ਜਿਹੜਾ ਗੁਰੂ ਨਾਨਕ ਦਾ ਦਰ ਹੈ ਨਾ ਤਾਂ ਜਰ ਨਾ ਜੋਰੂ ਨਾ ਜ਼ਮੀਨ ਇਹ ਤਿੰਨ ਕਾਰਨ ਨੇ ਯੁੱਧ ਦੇ ਤਿੰਨਾਂ ਕਾਰਨਾਂ ਪਿੱਛੇ ਨਹੀਂ ਹੈ ਜਿਹੜਾ ਜਿੰਨਾ ਮਰਜ਼ੀ ਮਰਦ ਪ੍ਰਸੰਗ ਪੜ੍ਹਦੀ ਜ਼ੁਲਮ ਜ਼ਾਲਮ ਤਸ਼ੱਦਤ ਜੋ ਅਨਿਆਂ ਉਹਦੇ ਲਈ ਮਹਾਰਾਜ ਨੇ ਆਵਾਜ਼ ਉਠਾਈ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਰਾਜੇ ਸ਼ੀਂ ਮੁਕੱਦਮ ਕੁੱਤੇ ਜਾਇਜ ਗਾਇਨ ਬੈਠੇ ਸੁੱਤੇ ਚਾਕਰ ਨਹਿੰਦਾ ਪਾਏ ਨਕਾਓ ਰਤ ਪਿੱਤ ਕੁੱਤੇ ਉਹ ਚੱਟ ਜਾਏ ਇਹ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਸ਼ਬਦ ਨੇ ਜ਼ੁਲਮ ਦੇ ਖਿਲਾਫ਼ ਬਾਬਰ ਤੂੰ ਜਾਬਰ ਹੈ
ਉਹੀ ਗੱਲ ਮਹਾਂਪੁਰਖਾਂ ਨੇ ਉਸ ਅਕੀਦੇ 'ਤੇ ਚੱਲਦੇ ਹੋਏ ਉਸ ਨਕਸ਼ੇ ਕਦਮਾਂ 'ਤੇ ਚੱਲਦੇ ਹੋਏ ਉਸ ਗੱਲ ਦੀ ਵਿਚਾਰ ਵਟਾਂਦਰਾ ਕੀਤਾ। ਸੋ ਇਹ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਦਾ ਮੈਨੂੰ ਹੁਕਮ ਹੋਇਆ ਸੀਗਾ। ਸੋ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ ਉਹਨਾਂ ਮਹਾਂਪੁਰਖਾਂ ਨੂੰ, ਉਹਨਾਂ ਮਹਾਨ ਸ਼ਹੀਦਾਂ ਨੂੰ। ਸ਼ਰਧਾ ਦੇ ਫੁੱਲ ਇਹੀ ਨੇ ਕਿ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ, ਜੋ ਉਹਨਾਂ ਨੇ ਗੁਰਮੁਖ ਪਿਆਰੇ ਸਾਨੂੰ ਗੁਰਸਿੱਖੀ ਦੇ ਨਾਤੇ ਕਿਹਾ ਹੈ, ਅਤੇ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਈਏ, ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਯਤਨ ਕਰੀਏ, ਉਹਨਾਂ ਦੇ ਹੁਕਮਾਂ ਦੀ ਪਾਲਣ ਕਰੀਏ। ਇਹੀ ਉਹਨਾਂ ਦੇ ਲਈ ਜੀਵਨ ਦੇ ਲਈ ਸਾਡੇ ਲਈ ਗੁਰਮੁਖ ਪਿਆਰੇ ਸੱਚੀ ਅਤੇ ਸੁੱਚੀ ਸ਼ਰਧਾ ਦੇ ਫੁੱਲ ਨੇ। ਜਿੰਨੇ ਵੀ ਮਾਈ ਭਾਈ ਆਏ ਹੋ ਸਾਰਿਆਂ ਦਾ ਧੰਨਵਾਦ ਹੈ, ਅਤੇ ਜਿਨ੍ਹਾਂ ਨੇ ਇੰਨਾ ਸਤਿਕਾਰ ਪਿਆਰ ਦਿੱਤਾ ਹੈ। ਅਤੇ ਇਹ ਬੇਨਤੀ ਦਾਸ ਤਕਰੀਬਨ ਜਿਵੇਂ ਜਿਵੇਂ ਕੋਈ ਸਿੰਘ ਵਿਚਾਰ ਨਾਲ ਪਿਆਰ ਨਾਲ ਬੈਠੇ ਵੀ ਕਰਦੇ ਰਹਿੰਦਾ, ਅਤੇ ਸਟੇਜ 'ਤੇ ਤੁਸੀਂ ਹੁਕਮ ਕੀਤਾ ਹੈ ਕਿ ਮੈਨੂੰ ਇੱਥੇ ਆਪਦੇ ਦਰਸ਼ਨ ਕਰਨ ਦਾ, ਅਤੇ ਆਪਦੇ ਨਾਲ ਵਿਚਾਰ ਸਾਂਝੇ ਕੀਤੇ ਨੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਨਹੀਂ, ਮੈਂ ਕੋਈ ਵਿਦਵਾਨ ਨਹੀਂ, ਮੈਂ ਤਾਂ ਗੁਰੂ ਘਰ ਦਾ ਝਾੜੂ ਬਰਦਾਰ ਹਾਂ। ਅਤੇ ਗੁਰਮੁਖ ਪਿਆਰਿਓ, ਗੁਰੂ ਕਿਰਪਾ ਕਰੇ, ਇਹ ਆਪਦੇ ਦਰ ਦੀ ਸੇਵਾ ਪ੍ਰਵਾਨ ਕਰ ਲੈਣ, ਮਹਾਰਾਜ ਬਖਸ਼ਿਸ਼ ਕਰਨ, ਉਹਨਾਂ ਮਹਾਂਪੁਰਸ਼ਾਂ ਦੇ ਦਰਸਾਏ ਹੋਏ ਮਾਰਗ 'ਤੇ, ਗੁਰੂ ਸਾਹਿਬ ਦੇ ਹੁਕਮ ਦੇ ਕੀਤੇ ਹੋਏ ਮਾਰਗ 'ਤੇ ਸਾਨੂੰ ਚੱਲਣ ਦੀ ਬਲਬੁੱਧੀ ਬਖਸ਼ ਦੇਣ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਦੇਣੀ। ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਖਾਲਸਾ ਸਾਧ ਸੰਗ ਜੀਓ, ਇਹ ਸਨ ਅਤੀ ਸਤਿਕਾਰਯੋਗ ਬਾਬਾ ਮੁਖਤਿਆਰ ਸਿੰਘ, ਜਿਨ੍ਹਾਂ ਨੂੰ ਮਹਾਂਪੁਰਖ ਮੁਖੀ ਜੀ ਕਰ ਕਹਿ ਕੇ ਸੱਦਦੇ ਸਨ। ਸੋ ਸਾਧ ਸੰਗ ਜੀਓ, ਬੜੇ ਹੀ ਸੀਮਿਤ ਸਮੇਂ ਵਿੱਚ ਰਹਿ ਕੇ ਬੜੇ ਵਿਸਥਾਰ ਦੇ ਨਾਲ ਜਿਵੇਂ ਆਪ ਬਾਬਾ ਜੀ ਨੇ ਅੱਖੀਂ ਦੇਖਿਆ ਸਾਰਾ ਵਰਤਾਂਤ, ਆਪ ਸੰਗਤਾਂ ਨੂੰ ਸੁਣਾਇਆ ਸਾਰਾ ਵਰਤਾਂਤ ਦਾ ਵਰਣਨ ਕੀਤਾ। ਹੁਣ ਸਾਧ ਸੰਗਤ ਜੀਓ, ਜਿਵੇਂ ਬਾਬਾ ਜੀ ਕਹਿ ਰਹੇ ਸਨ ਕਿ ਉੱਥੇ ਦਰਬਾਰ ਸਾਹਿਬ ਵਿਖੇ ਜਿਹੜੇ ਸਿੰਘ ਜੂਝ ਰਹੇ ਸਨ ਉਹ ਮੌਤ ਤੋਂ ਨਹੀਂ ਡਰਦੇ ਸਨ, ਇੱਖ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਤੋਂ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ। ਇਹੋ ਜਿਹੇ ਮਹਾਨ ਸੂਰਬੀਰ ਯੋਧੇ ਉੱਥੇ ਡਟੇ ਹੋਏ ਸਨ। ਸਾਧ ਸੰਗਤ ਜੀ, ਭਾਵੇਂ ਕਿ ਟੈਂਕਾਂ ਤੋਪਾਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਨਾ ਕਦੇ ਖਾਲਸਾ ਡੋਲਿਆ, ਨਾ ਕਦੇ ਖਾਲਸਾ ਡੋਲੇਗਾ। ਇਹ ਦੇਣ ਸਾਰੀ ਪੰਜਵੇਂ ਪਾਤਸ਼ਾਹ ਦੀ ਹੈ। ਗੁਰੂ ਮਹਾਰਾਜ ਨੇ ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ, ਉੱਥੇ ਆਪਣੇ ਸਰੀਰ ਨੂੰ ਇੱਟ ਵਾਂਗ ਤਪਾ ਕੇ ਸ਼ਹਾਦਤ ਦੀ ਨੀਂਹ ਰੱਖੀ। ਅਤੇ ਸਾਧ ਸੰਗਤ ਜੀਓ, ਗੁਰੂ ਸਾਹਿਬ ਨੇ ਇਹ ਇੰਨੀ ਮਜ਼ਬੂਤ ਇਹ ਨੀਂਹ ਰੱਖੀ ਸ਼ਹਾਦਤ ਦੀ ਕਿ ਸਾਧ ਸੰਗਤ ਜੀਓ, ਮੌਤ ਦਾ ਸਾਹਮਣਾ ਵੀ ਸਿੰਘਾਂ ਨੇ ਕੀਤਾ, ਪਰ ਸਾਧ ਸੰਗਤ ਜੀਓ, ਨਾ ਸਿੰਘ ਡਰੇ, ਨਾ ਸਿੰਘ ਡੋਲੇ, ਨਾ ਸਿੰਘ ਮੈਦਾਨ ਛੱਡ ਕੇ ਭੱਜੇ, ਉੱਥੇ ਹੀ ਗੁਰੂ ਮਹਾਰਾਜ ਦੇ ਦਰ 'ਤੇ ਡਟੇ ਰਹੇ, ਗੁਰੂ ਸਾਹਿਬ ਦੇ ਦਰ ਨੂੰ ਪਿੱਠ ਨਹੀਂ ਦਿਖਾਇਆ। ਅਤੇ ਹੁਣ ਸਾਧ ਸੰਗਤ ਜੀਓ, ਆਪਣੇ ਪਾਸ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਪਹੁੰਚੇ ਹੋਏ ਹਨ, ਗਿਆਨੀ ਮੁਖਤਿਆਰ ਸਿੰਘ ਜੀ ਵਿਸ਼ੇਸ਼ ਤੌਰ 'ਤੇ ਗੁਰੂ ਘਰ ਵਿਖੇ ਸਮਾਗਮਾਂ ਵਿੱਚ ਹਾਜ਼ਰੀ ਭਰਨ ਲਈ, ਭਾਈ ਟਹਿਲ ਸਿੰਘ ਹੁਣੀ, ਭਾਈ ਜਸਵੀਰ ਸਿੰਘ ਹੁਣੀ ਗੁਰੂ ਘਰ ਦੇ ਸੱਦੇ ਪੱਤਰ 'ਤੇ ਅਮਰੀਕਾ ਤੋਂ ਵਿਸ਼ੇਸ਼ ਤੌਰ 'ਤੇ ਪਹੁੰਚੇ ਹੋਏ ਸਨ। ਉਹਨਾਂ ਦਾ ਤਹਿ ਦਿਲੋਂ ਸੰਗਤਾਂ ਵੱਲੋਂ, ਪ੍ਰਬੰਧਕਾਂ ਵੱਲੋਂ, ਗੁਰੂ ਗੋਬਿੰਦ ਸਿੰਘ ਜੀ ਐਜੂਕੇਸ਼ਨ ਸੁਸਾਇਟੀ ਵੱਲੋਂ ਉਹਨਾਂ ਦਾ ਧੰਨਵਾਦ ਹੈ ਜੋ ਉਹਨਾਂ ਨੇ ਇੱਥੇ ਆ ਕੇ ਸਮਾਗਮਾਂ ਵਿੱਚ ਹਾਜ਼ਰੀ ਭਰੀ ਹੈ। ਹੁਣ ਆਪਣੇ ਪਾਸ ਸਤਿਕਾਰਯੋਗ ਜਥੇਦਾਰ ਗਿਆਨੀ ਭੁਪਿੰਦਰ ਸਿੰਘ ਜੀ, ਜੋ ਪੰਜਾਂ ਪਿਆਰਾਂ ਦੇ ਜਥੇਦਾਰ ਹਨ, ਉਹ ਵੀ ਪਹੁੰਚੇ ਹੋਏ ਹਨ। ਕਿਉਂਕਿ ਜਿਹੜਾ ਸਮਾਗਮ ਹੈ ਜਿੱਥੇ ਆਪਾਂ 1984 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਨ, ਉੱਥੇ ਆਪਾਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਵੀ ਯਾਦ ਕਰ ਰਹੇ ਹਾਂ। ਉੱਥੇ ਹੁਣ ਮੈਂ ਬੇਨਤੀ ਕਰਾਂ ਗਿਆਨੀ ਜੀ ਨੂੰ ਕਿ ਸਟੇਜ 'ਤੇ ਆਉਣ, ਔਰ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਸੰਬੰਧਿਤ ਗੁਰਮਤਿ ਵਿਚਾਰਾਂ ਰਾਹੀਂ ਸੰਗਤਾਂ ਦੇ ਨਾਲ ਸਾਂਝ ਪਾਉਣ। ਸਾਧ ਸੰਗਤ ਜੀਓ, ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਬੈਠੇ ਰਹਿਣਾ ਅਤੇ ਅਖੀਰ ਤੱਕ ਸਮਾਗਮਾਂ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਆਪਣਾ ਫਰਜ਼ ਬਣਦਾ ਹੈ। ਸ਼ਹੀਦਾਂ ਨੇ ਜੋ ਆਪਣੇ ਵਾਸਤੇ ਇੰਨੀ ਵੱਡੀ ਮਹਾਨ ਦੇਣ ਦਿੱਤੀ ਹੈ, ਆਪਾਂ ਵੀ ਕੁਝ ਨਾ ਕੁਝ, ਜੋ ਤਿਲ ਫੁੱਲ ਜੋ ਵੀ ਆਪਣਾ ਆਪਾਂ ਕਰ ਸਕਦੇ ਹਾਂ, ਜਥਾ ਸ਼ਕਤ ਸ਼ਰਧਾਂਜਲੀ ਭੇਟ ਕਰੀਏ। ਅਤੇ ਸਭ ਤੋਂ ਵੱਡੀ ਸ਼ਰਧਾਂਜਲੀ ਸਾਧ ਸੰਗਤ ਜੀ ਇਹ ਹੋ ਸਕਦੀ ਹੈ ਸ਼ਹੀਦਾਂ ਵਾਸਤੇ ਕਿ ਆਪਾਂ ਸਿੱਖੀ ਵਿੱਚ ਪਰਪੱਕ ਹੋਈਏ। ਜੋ ਕੱਲ੍ਹ ਨੂੰ 4 ਵਜੇ ਅੰਮ੍ਰਿਤ ਸੰਚਾਰ ਹੋਣਾ ਹੈ, ਜਿਨ੍ਹਾਂ ਨੇ ਨਹੀਂ ਅੰਮ੍ਰਿਤ ਚੱਕਿਆ ਉੱਥੇ ਸਾਰੇ ਪਹੁੰਚਣ। ਸੋ ਆਪਾਂ ਅੰਮ੍ਰਿਤ ਧਾਰਨ ਕਰੀਏ। ਅਤੇ ਹੁਣ ਗਿਆਨੀ ਭੁਪਿੰਦਰ ਸਿੰਘ ਜੀ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਸੰਬੰਧਿਤ ਗੁਰਮਤਿ ਵਿਚਾਰਾਂ ਰਾਹੀਂ
आप संगतां दे नाल सांझ पाउणगे। इसे तरह ही बैठे रहना, आओ श्रवण करिए जी। वाहिगुरु जी का खालसा, वाहिगुरु जी की फतह।